बहुत बंदे अपनी वीडियो देख के लाउन कहेंगे है ना, बिल्कुल बिल्कुल। पर मैं कहना भी किसे ओ बंदे तो जिहड़ा पैसों दे लालच जाके पनीरी बेचदा होवे, बिल्कुल बिल्कुल, ओ तो पनीरी ना खरीदियो, बिल्कुल बिल्कुल। पनीरी इहदी किसे वधिया बंदे नाल संपर्क कर लियो, मैं तां ओ 1000 रुपए च पै जांदा है ना, 500 पोल लगा किले च तां 5 लाख रुपया जी, 5 लाख रुपया खर्च आ गया। हां ते इहदी दूरी किन्नी आ बई? हाँ जी दोस्तों, सारे वीरां नूं प्यार भरी सति श्री अकाल। मैं तुहाडा अपना सुखी शेरगिल, पिंड हरीगढ़, जिला बरनाला। दोस्तों अज पंजाब पैदावार चैनल ते ना एक अजिही वीडियो लेके आयागा भी लोग तां नौकरियां भालदे ने, खेती सड़ सड़ कहने ने भी जो कोई 10-15 हज़ार वाली प्राइवेट नौकरी मिल जाए वधिया। पर आ जिहड़ियां दोनों अपने कोले हस्तियां खड़ियां ने, मैं कहूं महान हस्तियां ने, बाई जी खड़े ने मेरे नाल, ते उधर बाई गुरजंटा गा, ते बाई सच मैं अपना नाम नहीं दस्सिया, मनिंदर सिंह। तो मैं कहा भाई मनिंदर सिंह ते बाई गुरजंटा इहे जे बंदे ने गे जिन्होंने चंगीआं नौकरियां चंगे उस वालीआं छड के खेती कणी आए वे आ गए। गुरजंट बाई का तुसीं पिछले साल भी वीडियो देखी थी, इस बार भी देखोगे धनिए की वीडियो। गुरजंट बाई करके सानू बाई मनिंदर के दर्शन करन दा मौका मिलिया, ते मनिंदर ने महिंद्रा कंपनी दे विच वधिया चंगे लैवल की पोस्ट की जॉब छड के उदू बाद खेती कणी आया। तो गुरजंट बाई तुसीं कहड़े डिपार्टमेंट सीगे? अच्छा जी, प्रोडक्शन डिपार्टमेंट। प्रोडक्शन डिपार्टमेंट च ठीक, इंजीनियर दी जॉब करदे, इंजीनियर दी। मान लो बई उधरों जॉब छड के खेती वाले पासे आया, तो मनिंदर बाई ने विलखण खेती करी, आपां जिवें कह दईए भी चंदन लाया वे ते नाल ड्रैगन लाए वे ने। पर उदू पहला मैं तुहानू दसूं भी ड्रैगन की जिहड़ी पनीरी आ ना, उत्थों मैं गल शुरू करूँगा। बई आ बीजी खड़ा गा, बाहरे लोगों के मैनू फोन आउंदे ने, कमेंट आउंदे, बई यार ड्रैगन के बूटे लिया के लाए सीगे पनीरी, भी यार उहनू 2-2 साल हो गए फल नहीं लग्या। मनिंदर बई पहलां दा स्वागत है तुहाडा साडी वीडियो दे विच, स्वागत आ साडे पिंड आउण ते। सब तो पहला सुखी भाजी मेहरबानी, बई मेहरबानी। ते बई पहलां आपां इत्थों शुरू करदे आ भी जिहड़े आह ड्रैगन आ है ना, हांजी हांजी, ओह लोकां नूं फल कातों नहीं आउंदा, की कारण होया? जिवें तुसीं कहा भी मुर्गी मारन वाला काम चल रिहा अज्ज कल पंजाब दे विच, भी ओह की कारण आ बई? ड्रैगन दी पनीरी च नुक्स आ, वैरायटी च नुक्स आ, जां की कारण आ बई? वैरायटी च भी कोई नुक्स नहीं, पनीरी च भी कोई नुक्स नहीं। ठीक है बई, असल दे विच एवें आ कि 2 साल तो बाद ही जिहड़ियां मचोर कलमां ने उहनां नूं कटिंग करके मिट्टी च ला के, ठीक है, ते उहनां तों जड़ आऊगी ते बूटा चलूगा, उहनां नूं ही पट के जमीन दे विच लाउण नाल 1 साल बाद जदों बूटा तैयार होऊगा उहदे तों ही आपां नूं फ्रूट मिलना, उहदे तों फ्रूट मिलना, क्योंकि जिहड़ियां फ्रूट वालीआं ब्रांचेस ने ना उहनां नूं अगर कट करके लावांगे उहतों ही फ्रूट मिलना, उहतों ही फ्रूट मिलना। ते जे इमैच्योर तों आपां कट के लाती उहतों आपां नूं की फ्रूट मिलेगा? ਆਪਾਂ ਕਹਿ ਦਈਏ ਵੀ ਬੱਚੇ ਨੇ ਨਿਆਣੇ ਨੇ ਹਨਾ, ਵੀ ਬੂਟਾ ਆਪ ਹੀ ਨਿਆਣਾ ਹਨਾ, ਤੇ ਉਹ ਤੋਂ ਗਾਹਾਂ ਕੱਟ ਕੱਟ ਕੇ ਕਲਮਾਂ ਤਿਆਰ ਕਰੀ ਜਾਂਦੇ ਆ, ਉਹਨੇ ਪਹਿਲਾਂ ਤਾਂ ਆਪਦਾ ਟਾਈਮ ਪੂਰਾ ਕਰਨਾ, ਫਿਰ ਅੱਗੇ ਜਾ ਕੇ ਜਿਵੇਂ ਫਰੂਟ ਆਉਣ ਵਾਲਾ ਟਾਈਮ ਆ, ਕਿਸੇ ਉਹ ਫਰੂਟ ਆਉਣ ਵਾਲੀ ਸਾਈਜ਼ ਤੇ ਉਹ ਕਰਨਾ ਸੀਗਾ, ਤੇ ਕਿੱਥੇ ਪਹਿਲੀ ਉਹ ਹੋ ਰਿਹਾ, ਇਹੀ ਸਭ ਤੋਂ ਵੱਡਾ ਮੇਨ ਕਾਰਨ ਆ ਬਾਈ, ਇਹੀ ਮੇਨ ਕਾਰਨ ਆ ਜੀ, ਬਿਲਕੁਲ। ਜਿਵੇਂ ਹੁਣ ਬਾਈ ਨੇ ਦੱਸਿਆ ਵੀ ਤੁਹਾਡੇ ਕੋਲੇ ਬੂਟਿਆਂ ਦੀ ਉਮਰ ਕਿੰਨੀ ਹੋ ਗਈ ਬਾਈ, ਜਿਹੜੇ ਡਰੈਗਨ ਦੇ ਬੂਟੇ? ਆਪਣੇ ਕੋਲ ਅਗਸਤ ਦੇ ਵਿੱਚ 2 ਸਾਲ ਹੋ ਜਾਣਗੇ, 2 ਸਾਲ ਹੋ ਜਾਣਗੇ, ਠੀਕ ਹੈ। ਵੀ ਯਾਨੀ ਬੂਟਿਆਂ ਨੇ ਆਪਦੀ ਉਮਰ ਪੂਰੀ ਕਰ ਲਈ, ਉਦੋਂ ਬਾਅਦ ਤੁਸੀਂ ਇੱਥੇ ਜਾ ਕੇ ਪਨੀਰੀ ਦਾ ਐਕਸਪੈਰੀਮੈਂਟ ਕੀਤਾ ਜੀ? ਠੀਕ ਹੈ, ਹਾਂਜੀ। ਆਹ ਦੇਖੋ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਹਾਂਜੀ। ਆਹ ਦੇਖੋ ਇਹਨੂੰ ਫਲਾਵਰ ਆਇਆ ਹੋਇਆ, ਦੇਖੋ ਫੁੱਲ ਆਇਆ ਹੋਇਆ ਬਾਈ, ਬਿਲਕੁਲ। ਆਹ ਦੇਖੋ, ਇਹ ਸਾਰੀਆਂ ਜਿੰਨੀਆਂ ਕਟਿੰਗ ਕੀਤੀਆਂ ਨੇ ਆਪਾਂ ਬ੍ਰਾਂਚੇ, ਸਾਰੀਆਂ ਫੁੱਲਾਂ ਵਾਲੀਆਂ ਕੀਤੀਆਂ ਨੇ, ਤਾਂ ਕਿ ਇਹਨੂੰ ਬਾਅਦ ਦੇ ਵਿੱਚ ਕੀ ਆਵੇ, ਫੁੱਲ ਆਵੇ ਤੇ ਫੁੱਲ ਤੋਂ ਕੀ ਬਣੇ, ਫਲ ਬਣੇ, ਫਲ ਬਣੇ, ਬਿਲਕੁਲ ਬਾਈ, ਬਿਲਕੁਲ। ਇਹੀ ਕਾਰਨ ਹੁੰਦਾ ਮੇਨ ਹੈ ਨਾ। ਅੱਜ ਦੋਸਤੋ ਡਰੈਗਨ ਦੇ ਵਿੱਚ ਵੀ ਲੈ ਕੇ ਜਾਵਾਂਗੇ, ਤੇ ਨਾਲ ਹੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਇਹ ਹੈ ਚੰਦਨ, ਕਹਿੰਦੇ ਨੀ ਹੁੰਦੇ ਵੀ ਜਿਵੇਂ ਆਹ ਹੁਣ ਇੱਕ ਫਿਲਮ ਵੀ ਆਈ ਸੀਗੀ ਪੁਸ਼ਪਾ ਫਿਲਮ ਆਈ ਸੀ, ਜਿਹਦੇ ਵਿੱਚ ਚੰਦਨ ਦੀ ਡਕੈਤੀ ਹੁੰਦੀ ਆ ਹੈ ਨਾ, ਤੇ ਚੰਦਨ ਦੀ ਡਕੈਤੀ ਹੁੰਦੀ ਉਹਨੇ, ਤੇ ਬਾਕੀ ਊਂ ਵੀ ਆਪਾਂ ਕਹਿੰਦੇ ਆ ਵੀ ਚੰਦਨ ਮਹਿੰਗਾ ਵਾਲਾ ਵੀ ਹਵਨਾਂ ਦੇ ਵਿੱਚ ਵਰਤਿਆ ਜਾਂਦਾ ਹੈ ਨਾ। ਬਾਈ ਜੇ ਚੰਦਨ ਬਾਰੇ ਜਾਣਕਾਰੀ ਦਿਓ ਵੀ ਚੰਦਨ ਨੂੰ ਲਾਉਣ ਦੇ ਲਈ ਕੀ ਕਰਨਾ ਪਊ, ਤੇ ਉਦੋਂ ਪਹਿਲਾਂ ਮਾਰਕੀਟ ਵਾਲੀ ਗੱਲ ਵੀ, ਜੇ ਕੋਈ ਵੀਰ ਆਪਦਾ ਵਾਹਨ ਵਿਹਲਾ ਛੱਡ ਕੇ ਲਾਉਂਦਾ ਹੈ, ਜਿਵੇਂ ਮੈਂ ਖਾਸ ਤੌਰ ਤੇ ਕਹਿਣਾ ਵੀ ਜਿਹੜੇ ਭਰਾ ਕੈਨੇਡਾ ਅਮਰੀਕਾ 'ਚ ਬੈਠੇ ਨੇ ਨਾ, ਆਪਦੇ ਵਾਹਨਾਂ ਦੇ ਵਿੱਚ ਆਹ ਚੀਜ਼ ਲਾ ਲਓ, ਨਹੀਂ ਤਾਂ ਆਪਾਂ ਬਾਅਦ 'ਚ ਕਹਿ ਦਿੰਦੇ ਵੀ ਕਿਸੇ ਨੇ ਕੋਠੀ ਦੱਬੜੀ, ਕਿਸੇ ਨੇ ਵਾਹਨ ਦੱਬੜਿਆ ਹੈ ਨਾ, ਵੀ ਬਾਹਰਲਿਆਂ ਨੂੰ ਇਹ ਬੜੀਆਂ ਸਮੱਸਿਆ ਆ ਰਹੀਆਂ ਨੇ, ਤੇ ਕਿਉਂ ਪੰਜਾਬ 'ਚ ਥੋੜ੍ਹੀ ਜਿਹੀ ਇਹ ਘਟਨਾਵਾਂ ਜ਼ਿਆਦਾ ਹੋਣ ਲੱਗ ਗਈਆਂ। ਵੀ ਇਹਦੀ ਮਾਰਕੀਟ ਦਾ ਕੀ ਆ ਬਾਈ? ਸਭ ਤੋਂ ਭਾਜੀ ਸਭ ਤੋਂ ਪਹਿਲਾਂ ਇਹਦੀ ਗੱਲ ਕਰੀਏ ਵੀ ਇਹਦੀ ਮਾਰਕੀਟ ਐਵੇਂ ਆ ਵੀ ਆਪਾਂ ਪਟਵਾਰੀ ਕੋਲ ਤਸਦੀਕ ਕਰਾਉਣੀ ਹੈ ਜਾ ਕੇ, ਠੀਕ ਹੈ, ਜਦੋਂ ਬੂਟੇ ਲਾਉਣੇ ਨੇ, ਠੀਕ ਹੈ, ਪਟਵਾਰੀ ਮਾਰਕ ਕਰ ਦੂਗਾ। ਉਸ ਤੋਂ ਬਾਅਦ ਇਹ 2017 ਤੱਕ ਤਾਂ ਇਲੀਗਲ ਸੀਗੀ ਖੇਤੀ, ਠੀਕ ਹੈ, 2017 ਤੋਂ ਬਾਅਦ ਸਰਕਾਰ ਨੇ ਖੋਲਤਾ ਇਹਨੂੰ, ਕਿਸਾਨ ਆਪਣੀ ਖੇਤੀ ਤੇ ਵੀ ਇਹਨੂੰ ਪੈਦਾ ਕਰ ਸਕਦਾ ਵੀ ਲਾ ਸਕਦਾ ਖੇਤ ਦੇ ਵਿੱਚ, ਠੀਕ ਹੈ ਬਾਈ। ਤੇ ਹੁਣ ਪਟਵਾਰੀ ਤੋਂ ਤਸਦੀਕ ਕਰਾ ਕੇ ਉਸ ਤੋਂ ਬਾਅਦ ਇਹਨੂੰ ਸਰਕਾਰ ਨੇ ਚੱਕ ਲੈਣਾ, ਸਰਕਾਰ ਨੇ, ਹਾਂ, ਵੀ ਯਾਨੀ ਆਪਾਂ ਕਹਿੰਦੇ ਵੀ ਕਾਗਜ਼ਾਂ 'ਚ ਬਦੌਰੀਆਂ ਹੋ ਜਾਂਦੀਆਂ ਨੇ ਇਹਦੀਆਂ, ਵੀ ਇੱਥੇ ਭਈ ਆਹ ਫਸਲ ਲੱਗੀ ਵੀ ਹੈਗੀ, ਤੇ 5,000 ਤੋਂ ਲੈ ਕੇ 25,000 ਰੁਪਏ ਤੱਕ ਇਹਦਾ ਰੇਟ ਹੈ ਕਿਲੋ ਦਾ ਜੀ। ਕੁਆਲਿਟੀ ਦੇ ਬੇਸਡ ਕੁਆਲਿਟੀ ਦੇ ਬੇਸਡ ਓਇਲ ਦਾ ਜਿੰਨਾ ਕੰਟੈਂਟ ਜ਼ਿਆਦਾ ਆਊਗਾ ਉਹਦੀ ਕੁਆਲਿਟੀ ਕੀ ਆ ਉਸ ਹਿਸਾਬ ਨਾਲ, ਤੇ ਥੱਲੋਂ ਜਿਹੜਾ 5 ਫੁੱਟ ਬੂਟਾ ਹੋਣਾ ਉਹਦੇ ਵਿੱਚ ਹੀ ਓਇਲ ਪੈਦਾ ਹੋਣਾ।
ਉਹਦੇ ਵਿੱਚ ਵੀ ਥੱਲੋਂ ਆਪਾਂ ਜਿੰਨੀ ਸੇਵਾ ਕਰਕੇ ਚਾਹੇ 15 ਫੁੱਟ ਹੋ ਜੇ ਚਾਹੇ 20 ਹੋ ਜੇ ਹਾਂ ਜਿਹੜਾ ਥੱਲੋਂ 5 ਫੁੱਟ ਹੈ ਉਹਦੇ ਵਿੱਚ ਹੀ ਸਾਰਾ ਕੁਝ ਹੈ ਉਹਦੇ ਵਿੱਚ ਹੀ ਸਾਰਾ ਕੁਝ ਆ ਤੇ ਰੇਟ ਉਹਦੇ ਹਿਸਾਬ ਤੇ ਮਿਲਦਾ ਉਹ 5 ਫੁੱਟ ਤੋਂ ਹੀ 20 ਕਿਲੋ ਲੱਕੜ ਨਿਕਲਣੀ ਆ 5 ਫੁੱਟ ਦੇ ਵਿੱਚੋਂ ਠੀਕ ਹੈ ਤੇ ਜੇ ਤੁਹਾਡਾ 10,000 ਨੂੰ ਲੱਗ ਗਿਆ ਤਾਂ 2 ਲੱਖ ਦਾ ਬੂਟਾ ਹੋ ਜਾਣਾ 2 ਲੱਖ ਦਾ ਬੂਟਾ ਹੋ ਗਿਆ ਇੱਕ ਲਾ ਲਓ ਵੀ ਜੇ ਏਕੜ ਦੇ ਵਿੱਚ ਕਿੰਨੇ ਬੂਟੇ ਹੋਣਗੇ ਲਾ ਲਓ ਸਾਜੀ ਬਾਈ ਨੇ ਕਿਹਾ ਵੀ ਘੱਟ ਤੋਂ ਘੱਟ ਰੇਟ ਹੀ ਦੱਸਿਆ ਹਨਾ ਵੀ ਜੇ 10,000 ਨੂੰ ਵੀ ਹੋ ਠੀਕ ਹੈ ਤੁਸੀਂ 5,000 ਵੀ ਲਾਓ ਤਾਂ ਵੀ ਲੱਖ ਰੁਪਏ ਦਾ ਬੂਟਾ ਤਾਂ ਵੀ ਲੱਖ ਰੁਪਏ ਦਾ 100 ਬੂਟਾ ਲੱਗਾ ਤਾਂ 12 ਤੋਂ 15 ਸਾਲ ਚੋਂ ਕਰੋੜ ਦਾ ਹੋ ਜਾਊ ਕਰੋੜ ਦਾ ਹੋ ਗਿਆ ਹਾਂ ਤੇ ਬਾਈ ਲਾਈਏ ਵੀ ਜਿਵੇਂ ਆ ਇਹਦੇ ਥੱਲੇ ਕੀ ਚੀਜ਼ ਲਾਈ ਹੋਈ ਆ ਬਾਈ ਭਾਜੀ ਜਦੋਂ ਬੂਟੇ ਆਪਣੇ ਆ ਪਹਿਲਾਂ ਇਹਦੀ ਹੋਸਟ ਪਲਾਂਟ ਦੀ ਗੱਲ ਕਰਾਂਗੇ ਹਾਂ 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 ਦੱਸੋ ਬਾਈ ਠੀਕ ਹੈ ਇਹ ਕੈਜ਼ੋਰੀਨਾ ਪਲਾਂਟ ਲੱਗਾ ਹੈਗਾ ਠੀਕ ਹੈ ਬਾਈ ਇਹ ਪਲਾਂਟ ਲਾਉਣਾ ਬਹੁਤ ਜ਼ਰੂਰੀ ਹੈ ਹੋਸਟ ਪਲਾਂਟ ਕਹਿੰਦੇ ਨੇ ਚੰਦਨ ਦਾ ਇਹ ਠੀਕ ਹੈ ਇਹ ਲੱਗੂਗਾ ਇਹਦੇ ਇਲਾਵਾ ਹੋਰ ਵੀ ਬਥੇਰੇ ਪਲਾਂਟ ਲੱਗ ਜਾਂਦੇ ਨੇ ਠੀਕ ਹੈ ਅਰਹਰ ਲੱਗ ਜਾਂਦਾ ਤੁਹਾਡਾ ਜਿਵੇਂ ਆਵਲਾ ਲੱਗ ਜਾਂਦਾ ਉਹ ਦੇਖੋ ਆਵਲੇ ਦਾ ਬੂਟਾ ਵਿੱਚ ਲਾਇਆ ਹੋਇਆ ਮੈਂ ਹਨਾ ਜੀ ਤੇ ਇਹਦੇ ਵਿੱਚ ਅਨਾਰ ਲੱਗ ਜਾਂਦਾ ਹੋਸਟ ਪਲਾਂਟ ਲੱਗ ਜਾਂਦਾ ਇਹ ਕੀ ਕਰਦਾ ਇਹਨਾਂ ਦੀਆਂ ਜੜਾਂ ਮਿਲ ਜਾਂਦੀਆਂ ਨੇ ਇੱਕ ਸਾਲ ਬਾਅਦ ਤੇ ਫਿਰ ਸਾਰਾ ਨਿਊਟ੍ਰੀਸ਼ਨ ਜਿਹੜਾ ਹੈਗਾ ਇਹਨੇ ਇਹਦੇ ਤੋਂ ਲੈਣਾ ਵੀ ਜਿਹੜਾ ਆਹ ਤੱਤ ਵਾਲੀ ਦਰਖਤ ਵਾਲੀ ਖੁਰਾਕ ਆ ਗਈ ਉਹ ਸਾਰੀ ਇਹਦੇ 'ਚ ਜਾਣੀ ਹੈ ਇਹਦੇ 'ਚ ਜਾਣੀ ਹੈ ਠੀਕ ਹੈ ਤੇ ਉਸ ਤੋਂ ਪਹਿਲਾਂ ਜਦੋਂ ਇਹ ਨਹੀਂ ਤਿਆਰ ਹੋਇਆ ਸੀਗਾ ਉਹ ਸਾਰੀ ਖੁਰਾਕ ਇੱਥੋਂ ਲੈਂਦਾ ਸੀਗਾ ਉਦੋਂ ਇੱਥੋਂ ਲੈਂਦਾ ਸੀ ਠੀਕ ਹੈ ਠੀਕ ਹੈ ਵੀ ਇਹ ਜਦੋਂ ਤੁਸੀਂ ਬੂਟਾ ਲਿਆ ਕੇ ਚੰਦਨ ਦਾ ਲਾਇਆ ਤਾਂ ਇਹ ਨਾਲ ਇਹਦੇ ਇਨਵੈਂਟਰ ਨਾਲ ਹੀ ਮਿਲਿਆ ਜੀ ਨਾਲ ਹੀ ਮਿਲਿਆ ਤੇ ਬੂਟਾ ਕਿੰਨੇ ਦਾ ਮਿਲਿਆ ਸੀ ਬਾਈ ਬੂਟਾ 125 ਰੁਪਏ ਦਾ ਲਿਆਂਦਾ ਜੀ 125 ਰੁਪਏ ਦੀ ਹਾਈਟ ਕਿੰਨੀ ਸੀ ਉਸ ਟਾਈਮ ਹਾਈਟ ਉਸ ਟਾਈਮ ਇਹਦੀ ਇੰਨੀ ਸੀਗੀ ਆ ਦੇਖੋ ਇਧਰ ਪਲਾਂਟ ਹੋਣਾ ਕੋਈ ਨਾ ਕੋਈ ਆ ਦੇਖੋ ਠੀਕ ਹੈ ਇਸ ਤੋਂ ਥੋੜੀ ਜੀ ਘੱਟ ਹੀ ਸੀਗੀ ਜਾਂ ਉਹ ਲਾ ਲਓ ਵੀ ਹਾਂ ਉਹ ਲਾ ਲਓ ਸੀ ਹਾਂ ਵੀ ਜਾਨੀ ਜਦੋਂ ਲਿਆਂਦਾ ਸੀ 125 ਰੁਪਈਆਂ ਦੇ ਵਿੱਚ ਐਡਾ ਕ ਬੂਟਾ ਮਿਲੂਗਾ ਤੇ ਨਾਲ ਉਹਦੇ ਆ ਜਿਹੜਾ ਬੂਟਾ ਇਹਨੂੰ ਖੁਰਾਕ ਦੇ ਤੌਰ ਤੇ ਹੋਊਗਾ ਹਨਾ ਪਰ ਉਦੋਂ ਪਹਿਲਾਂ ਜਿਵੇਂ ਬਾਈ ਨੇ ਕਿਹਾ ਵੀ ਆ ਕੈਜੋਰੀਨਾ ਲਾ ਲਓ ਚਾਹੇ ਆਮਲੇ ਦੇ ਪੌਦੇ ਲਾ ਲਓ ਜਾਂ ਅਨਾਰ ਦੇ ਬੂਟੇ ਲਾ ਲਓ ਹਨਾ ਉਹ ਚੀਜ਼ਾਂ ਲਾ ਲਓ ਆ ਜਾਓ ਬਾਈ ਵਧੀਆ ਅੱਗੇ ਨੂੰ ਜੀ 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 ਤੇ ਬਾਈ ਉਦੋਂ ਪਹਿਲਾਂ ਤਾਂ ਨਹੀਂ ਇਹਦੀ ਕੋਈ ਕਮਾਈ ਹੈਗੀ ਜਿਵੇਂ ਇਹਨੂੰ ਕਾਂਟ ਛਾਂਟ ਕਰਨੀ ਹੈ ਕੀ ਸੰਭਾਲ ਕਰਨੀ ਕਮਾਈ ਨਹੀਂ ਇਹਦੀ 12 15 ਸਾਲ ਬਾਅਦ ਹੀ ਇੱਕ ਵਾਰ ਜੀ ਵਨ ਟਾਈਮ ਕਮਾਈ ਹੋਣੀ ਹੈ ਠੀਕ ਹੈ ਕੀ ਕਮਾਈ ਹੋਣੀ ਹੈ ਵੀ ਜਿਵੇਂ ਇਹਨੂੰ ਕੋਈ ਉਦੋਂ ਬਾਅਦ ਹੁਣ ਸੰਭਾਲ ਦੇ ਤੌਰ ਤੇ ਇਹਨੂੰ ਕੀ ਕਰਨਾ ਪੈਂਦਾ ਕੋਈ ਕਾਂਟ ਛਾਂਟ ਕਰਨੀ ਪਵੇ ਕੁਝ ਨਹੀਂ ਕਰਨਾ ਇਹਨੂੰ ਹੁਣ ਆਪਾਂ 2 ਸਾਲ ਬਾਅਦ ਇਹਦੀ ਪ੍ਰੂਨਿੰਗ ਕਰਨੀ ਹੈ ਪ੍ਰੂਨਿੰਗ ਇਹਦੀ ਕਟਿੰਗ ਕਰਨੀ ਹੈ ਇਹਦੀਆਂ ਬ੍ਰਾਂਚਸ ਦੀ ਫਰਵਰੀ ਦੇ ਵਿੱਚ ਕਰਨੀ ਹੈ ਠੀਕ ਹੈ ਜਿਹੜੀਆਂ ਆਲੇ ਦੁਆਲੀਆਂ ਵਾਲੀਆਂ ਬ੍ਰਾਂਚਸ ਹੈ ਕੱਟ ਕਰ ਦੇਣੀਆਂ ਜਿਹੜਾ ਸਿੱਧੇ ਦਾ ਸਿੱਧਾ ਉੱਪਰ ਜਾਏ ਜਿਹੜਾ ਉੱਪਰ ਨੂੰ ਜਾਵੇ ਸਿੱਧਾ ਨਾਲ ਵੱਧੀਆਂ ਸ਼ਾਖਾ ਨਾਲ ਨਿਕਲਣ ਹੋਰ ਇਹਦੀਆਂ ਠੀਕ ਹੈ ਵੀ ਜਾਨੀ ਆਪਾਂ ਕਹਿੰਦੇ ਵੀ ਥੱਲੋਂ ਕੱਟ ਕਰਦੇ ਜਾਈਏ ਥੱਲੋਂ ਕੱਟ ਕਰਦਾ ਜਾਣਾ ਇਹਨੂੰ ਉਹ 2 ਸਾਲ ਬਾਅਦ ਹੋਣੀ ਹੈ ਅੱਛਾ 2 ਸਾਲ ਚ ਫਰਵਰੀ ਦੇ ਮਹੀਨੇ ਚ ਹੋਣੀ ਹੈ ਅੱਛਾ ਉਹ ਚੀਜ਼ ਫਿਰ ਆਪਣੀ ਵਿਕ ਸਕਦੀ ਹੈ ਕਿਤੇ ਨਹੀਂ ਉਹ ਨਹੀਂ ਵਿਕਦੀ ਉਹਦੇ ਵਿੱਚ ਕੋਈ ਆਇਲ ਕੰਟੈਂਟ ਨਹੀਂ ਹੋਣਾ ਉਹ ਉਹਦਾ ਇਹ 8 ਸਾਲ ਬਾਅਦ ਪੈਦਾ ਹੋਣਾ ਇਹਦੇ ਚ ਆਇਲ ਆਇਲ 8 ਸਾਲ ਬਾਅਦ 8 ਸਾਲ ਬਾਅਦ ਠੀਕ ਹੈ 8 ਤੋਂ ਬਾਅਦ ਜਿੰਨੇ ਸਾਲ ਵਧੀ ਜਾਣਗੇ ਓਵੇਂ ਓਵੇਂ ਆਇਲ ਕੰਟੈਂਟ ਵਧੀ ਜਾਊਗਾ ਠੀਕ ਹੈ 8 ਸਾਲ ਤੋਂ ਪਹਿਲਾਂ ਇਹਦਾ ਕੋਈ ਫਾਇਦਾ ਨਹੀਂ ਕੁਝ ਨਹੀਂ ਹੈਗਾ ਤੇ ਉਦੋਂ ਪਹਿਲਾਂ ਉਹ ਜਿਵੇਂ ਇਹਦੀਆਂ ਲੱਕੜਾਂ ਵਗੈਰਾ ਕੋਈ ਹਵਨ ਹੋਣ ਵਾਸਤੇ ਜਾਂ ਨਹੀਂ ਨਹੀਂ ਕੁਝ ਨਹੀਂ ਕੁਝ ਨਹੀਂ ਕੁਝ 8 ਸਾਲ ਬਾਅਦ ਹੀ ਪੈਦਾ ਹੋਣਾ ਉਦੋਂ ਪਹਿਲਾਂ ਫਿਰ ਬਾਲਣੀ ਹੈ ਉਦੋਂ ਤੋਂ ਪਹਿਲਾਂ ਬਾਲਣਾ ਹਾਂ ਜੀ ਮਹਾ ਜਿਵੇਂ ਵਿੱਚ ਕਈ ਬੰਦੇ ਜਿਵੇਂ ਕੋਈ ਸੰਸਕਾਰ ਵਾਲੇ ਲੈ ਜਾਣ ਜਾਂ ਕੋਈ ਹੋਰ ਲੈ ਕੋਈ ਇਦਾਂ ਦਾ ਹੈ ਨਹੀਂ ਹਨਾ ਨਹੀਂ ਇਹ 15 ਸਾਲ ਚ ਅਸਲ ਪੌਦਾ ਤਿਆਰ ਕਈ ਨਾ ਮੈਂ ਇੱਕ ਦੋ ਵੀਡੀਓ ਦੇ ਵਿੱਚ ਦੇਖੇ ਨੇ ਵੀ ਬੰਦੇ ਕਹਿ ਜਾਂਦੇ ਵੀ ਅਸੀਂ ਸੰਸਕਾਰ ਵਾਲਿਆਂ ਨੂੰ ਇੰਨੇ ਸਾਨੂੰ ਕਿਲੋ ਦੇ ਦਿੰਦੇ ਆ ਹਾ ਦੇ ਦਿੰਦੇ ਆ ਵੀ ਵਾਲਾ ਕਹਿੰਦਾ ਵੀ ਚੰਦਨ ਦੀ ਲੱਕੜ ਪਾ ਕੇ ਸੰਸਕਾਰ ਕਰਿਆ ਸਭ ਝੂਠ ਭਾਜੀ ਜਦੋਂ 8 ਸਾਲ ਬਾਅਦ ਕੰਟੈਂਟ ਪੈਦਾ ਹੋਣਾ ਹੈ ਤਾਂ ਆਪਾਂ ਉਸ ਤੋਂ ਪਹਿਲਾਂ ਕਿਵੇਂ ਦੇ ਦਾਂਗੇ ਉਸ ਤੋਂ ਪਹਿਲਾਂ ਕਿਵੇਂ ਦੇ ਦਾਂਗੇ ਇਹ ਉਹ ਤਾਂ ਫਿਰ ਮੂਰਖ ਬਣਾਉਣਾ ਹੋ ਗਿਆ ਉਹ ਤਾਂ ਮੂਰਖ ਬਣਾਉਣ ਵਾਲਾ ਕੰਮ ਹੋ ਗਿਆ ਬਿਲਕੁਲ ਬਾਈ ਤੇ ਇਹਨੂੰ ਬਾਈ ਕੋਈ ਖਾਦ ਖੁਰਾਕ ਕੀ ਖਾਦ ਖੁਰਾਕ ਇਹਨੂੰ ਆਪਾਂ ਐਨਪੀਕੇ ਪੈਣਾ ਠੀਕ ਹੈ ਤੇ ਬਸ ਥੋੜਾ ਫੰਗਸ ਤੋਂ ਉਹ ਸਾਰਾ ਡ੍ਰਿਪ ਸਿਸਟਮ ਰਹੀ ਦਿੰਦੇ ਹੋਗੇ ਡ੍ਰਿਪ ਰਹੀ ਦੇਈਦਾ ਠੀਕ ਹੈ ਫੰਗਸ ਦਾ ਤਾਂ ਵੀ ਜੇ ਪਾਣੀ ਜ਼ਿਆਦਾ ਆਊਗਾ ਫੇਰ ਕਰੇ ਲੱਗਦਾ ਫੰਗਸ ਨਾ ਆਵੇ ਬੂਟੇ ਨੂੰ ਠੀਕ ਹੈ ਤੇ ਜਦੋਂ ਛੋਟਾ ਹੁੰਦਾ 2 ਸਾਲ ਦਾ ਬੂਟਾ ਉਦੋਂ ਤੱਕ ਇਹਦੀ ਕੇਅਰ ਕਰਨੀ ਪੈਂਦੀ ਹੈ ਠੀਕ ਹੈ ਯਾਨੀ ਕਿ 1 ਸਾਲ ਦਾ ਬੂਟਾ ਹੋ ਗਿਆ 2 ਸਾਲ ਤੱਕ ਕੇਅਰ ਕਰਨੀ ਹੈ 1 ਸਾਲ ਆਪਾਂ ਲਾ ਕੇ ਆਪਣੀ ਜ਼ਮੀਨ ਦੇ ਵਿੱਚ ਕੇਅਰ ਕਰਨੀ ਹੈ 2 ਸਾਲ ਬਾਅਦ ਤੋਂ ਇਹਦੀ ਕੋਈ ਕੇਅਰ ਦੀ ਲੋੜ ਨਹੀਂ ਉਸ ਤੋਂ ਬਾਅਦ ਕੁਦਰਤ ਨੇ ਪਾਣੀ ਵੀ ਆਪੇ ਲਾਉਣਾ ਨਿਊਟ੍ਰੀਸ਼ਨ ਵੀ ਆਪੇ ਦੇਣਾ ਸਾਰਾ ਕੁਝ ਆਪੇ ਦੇਣਾ 1 ਸਾਲ ਕੇਅਰ ਕਰਨੀ ਹੈ ਠੀਕ ਹੈ ਵੀ ਜਿਵੇਂ ਆ ਇਹਦੇ ਵਿੱਚ ਘਾਹ ਖੱਟਾ ਹੋਇਆ ਪਿਆ ਇਹਦਾ ਸਾਰੇ ਦਾ ਫਾਇਦਾ ਹੀ ਹੈ ਇਹਦਾ ਫਾਇਦਾ ਹੀ ਹੈ ਇਹਦਾ ਨੁਕਸਾਨ ਨਹੀਂ ਹੈਗਾ ਹਨਾ ਜਿਵੇਂ ਕਿਹਾ ਵੀ ਜਿੰਨੀ ਇਹਦੀਆਂ ਜੜਾਂ ਫੈਲਣਗੀਆਂ ਬਿਲਕੁਲ ਬਿਲਕੁਲ ਹਨਾ ਇਹਦਾ ਨਿਊਟ੍ਰੀਸ਼ਨ ਹੀ ਮਿਲਣਾ ਇਹਨੂੰ ਨਿਊਟ੍ਰੀਸ਼ਨ ਹੀ ਮਿਲਣਾ ਹਾਂ ਬਿਲਕੁਲ ਬਿਲਕੁਲ ਇੱਕ ਹੋਰ ਗੱਲ ਆ ਵੀ ਇਹਨੂੰ ਲਾ ਕੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਐ ਨਹੀਂ ਹੈਗਾ ਵੀ ਕਿਤੇ ਰੋਟਾ ਬਿਟਰ ਫੇਰਦਾ ਕਿਤੇ ਕੁਝ ਕਰਤਾ ਉਹਦੇ ਨਾਲ ਇਹ ਜੜਾਂ ਦਾ ਨੁਕਸਾਨ ਹੋਊਗਾ ਹਾਂ ਇੱਥੇ ਨਹੀਂ ਫੇਰ ਸਕਦੇ ਆ ਜਿਹੜੀ 15 ਫੁੱਟ ਜਗ੍ਹਾ ਆਪਾਂ ਵਿੱਚ ਛੱਡੀ ਹੈ ਹਾਂ ਇਹਦੇ ਵਿੱਚ ਆਪਾਂ ਖੇਤੀ ਕਰ ਸਕਦੇ ਆ ਆ ਦੇਖੋ ਅੱਛਾ ਇੱਕ ਬਲਾਕ ਇਹ ਹੋ ਗਿਆ ਹਾਂ ਫਿਰ 15 ਫੁੱਟ ਜਗ੍ਹਾ ਛੱਡਤੀ ਠੀਕ ਹੈ ਫਿਰ ਇੱਕ ਬਲਾਕ ਇਹ ਹੋ ਗਿਆ ਫਿਰ ਇੱਕ ਬਲਾਕ ਇਹ ਹੋ ਗਿਆ ਹਾਂ ਫਿਰ 15 ਫੁੱਟ ਜਗ੍ਹਾ ਛੱਡਤੀ
ਤੇ ਬਈ ਬਈ ਜੇ ਆਪਾਂ ਮਨਿੰਦਰ ਬਾਈ ਜੀ ਗੱਲ ਕਰੀਏ ਹਾਂਜੀ ਤਾਂ ਇਹਦੇ ਵਿੱਚ ਕੋਈ ਵੈਰਾਈਟੀਆਂ ਵੀ ਆਉਂਦੀਆਂ ਨੇ ਹਾਂਜੀ ਭਾਜੀ ਇਹਦੀਆਂ ਦੋ ਵੈਰਾਈਟੀਆਂ ਆਉਂਦੀਆਂ ਅੱਛਾ ਇੱਕ ਰੈੱਡ ਤੇ ਇੱਕ ਵਾਈਟ ਠੀਕ ਹੈ ਨਾਰਥ ਇੰਡੀਆ ਦੇ ਵਿੱਚ ਸਿਰਫ ਵਾਈਟ ਹੀ ਲੱਗ ਸਕਦੀ ਆ ਅੱਛਾ ਵੀ ਇਹ ਵਾਈਟ ਸੈਂਡਲਵੁੱਡ ਹੈ ਹਾਂ ਵਾਈਟ ਸੈਂਡਲਵੁੱਡ ਹੈ ਠੀਕ ਹੈ ਤੇ ਕਾਰਨ ਇਹ ਹੈ ਵੀ ਰੈੱਡ ਦਾ ਕਿਉਂਕਿ ਜਦੋਂ ਜ਼ਿਆਦਾ ਠੰਡ ਪੈਂਦੀ ਆ ਉਹਦੇ ਵਿੱਚ ਉਹ ਸਹਿ ਨਹੀਂ ਪਾਉਂਦਾ ਠੀਕ ਹੈ ਤੇ ਜੇ ਉਹ ਲਾਉਣਾ ਹੈ ਉਹਦੇ ਵਾਸਤੇ ਵੀ ਇੱਕ ਹੈਗਾ ਕਿ ਉਹਨੂੰ ਢੱਕ ਕੇ ਰੱਖਣਾ ਪੈਂਦਾ ਸਾਰਾ ਦੋ ਤਿੰਨ ਮਹੀਨੇ ਉਸ ਤੋਂ ਬਾਅਦ ਉਹਨੂੰ ਬਾਹਰ ਕੱਢੋ ਜੇ ਉਸ ਤੋਂ ਬਾਅਦ ਵੀ ਉਹ ਸਰਵਾਈਵ ਕਰ ਗਿਆ ਤਾਂ ਕਰ ਗਿਆ ਨਹੀਂ ਤਾਂ ਨਾ ਨਹੀਂ ਤਾਂ ਨਾ ਸੀ ਵੀ ਇਹਦਾ ਜਿਵੇਂ ਆਪਾਂ ਕਹਿ ਦਈਏ ਵੀ ਦੋ ਤਿੰਨ ਸਾਲ ਕੇਅਰ ਕਰਨ ਦੀ ਲੋੜ ਆ ਦੋ ਸਾਲ ਕੇਅਰ ਕਰਨ ਦੀ ਲੋੜ ਆ ਇੱਕ ਸਾਲ ਦਾ ਤਾਂ ਪਲਾਂਟ ਹੀ ਹੋ ਗਿਆ ਤੇ ਦੂਜੇ ਸਾਲ ਤੱਕ ਕੇਅਰ ਕਰਨੀ ਆ ਬਿਲਕੁਲ ਹੁਣ ਆਹ ਦੇਖੋ ਤੁਹਾਡੇ ਪਿੱਛੇ ਇਹ ਸਿਰਫ 2 ਸਾਲ ਦੇ ਬੂਟੇ ਨੇ ਆਪਾਂ ਲਾਈਏ ਵੀ ਇਹਨਾਂ ਦੀ 10 ਫੁੱਟ ਦੀ ਹਾਈਟ ਹੋ ਗਈ ਬਿਲਕੁਲ ਬਈ ਬਿਲਕੁਲ ਤੇ ਆਹ ਬੂਟੇ ਬਈ ਇਹਦੇ ਨਾਲ ਦੇ ਨੇ 2-2 ਸਾਲ ਦੇ ਨੇ ਇਹ ਵੀ ਨਾਲ ਹੀ 2 ਸਾਲ ਦੇ ਜੀ ਇਹਦੀ ਗਰੋਥ ਬਹੁਤ ਛੇਤੀ ਹੋ ਜਾਂਦੀ ਹੈ ਹਨਾ ਗਰੋਥ ਹੁੰਦੀ ਆ ਹਾਂਜੀ ਕੀ ਨਾਮ ਇਹਦਾ ਕੈਜੋਰੀਨਾ ਕਹਿੰਦੇ ਨੇ ਜੀ ਠੀਕ ਹੈ ਇਹ ਤਾਂ ਫਿਰ ਲਿਆ ਕੇ ਅਸੀਂ ਖੇਤ ਵੀ ਲਾਈਏ ਹਾਂਜੀ ਬਹੁਤ ਵਾਧੇ ਹੈਗੇ ਬਿਲਕੁਲ ਬਿਲਕੁਲ ਤੇ ਸੋਹਣੇ ਲੱਗਦੇ ਹੈਗੇ ਜਿਵੇਂ ਆਪਾਂ ਕਰੀਏ ਗੱਲ ਬਿਲਕੁਲ ਬਈ ਠੀਕ ਹੈ ਤੇ ਬਈ ਇਹ ਤਾਂ ਜਾਣਕਾਰੀ ਹੋ ਗਈ ਆਪਣੀ ਕੰਪਲੀਟ ਹਨਾ ਕੰਪਲੀਟ ਹੈ ਤੇ ਇਹਦੇ ਬੂਟੇ ਜਿਹੜੇ ਤੁਸੀਂ ਕਿੱਥੋਂ ਮੰਗਵਾਏ ਸੀਗੇ ਇਹ ਮੰਗਾਏ ਸੀਗੇ ਪਾਰਸ ਜੀ ਨੇ ਆਪਣਾ ਕਰਨਾਲ ਗਰੌਂਦਾ ਤੋਂ ਠੀਕ ਹੈ ਉਹਨਾਂ ਤੋਂ ਮੰਗਾਏ ਉਹਨਾਂ ਤੋਂ ਮੰਗਵਾਏ ਨਰਸਰੀ ਹੈ ਉਹਨਾਂ ਦੀ ਉਹਨਾਂ ਦੀ ਨਰਸਰੀ ਹੈ ਨਰਸਰੀ ਹੈ ਠੀਕ ਹੈ ਕਿਸਾਨ ਹੀ ਨੇ ਉਹ ਵੀ ਆਪਣੇ ਠੀਕ ਹੈ ਠੀਕ ਹੈ ਉਹਨਾਂ ਦੇ ਲੱਗਿਆ ਹੋਇਆ ਠੀਕ ਹੈ ਪਲਾਂਟੇਸ਼ਨ ਹੋਈ ਹੋਈ ਹੈ ਤੇ ਹੁਣ ਆਉਣੇ ਆ ਬਈ ਆਪਾਂ ਇਹਦੇ ਡਰੈਗ ਨਾਲੇ ਪਾਸੇ ਜਿਵੇਂ ਤੁਸੀਂ ਜਦੋਂ ਜੌਬ ਛੱਡੀ ਜੀ ਉਸ ਤੋਂ ਬਾਅਦ ਫਿਰ ਇਹ ਖੇਤੀ ਸੋਚੀ ਦਿਮਾਗ ਦੇ ਵਿੱਚ ਵੀ ਯਾਰ ਮੈਂ ਸੋਚਿਆ ਵੀ ਆਪਾਂ ਨੂੰ ਪ੍ਰੋਫਿਟ ਸਭ ਤੋਂ ਜ਼ਿਆਦਾ ਕਿਹੜੀ ਖੇਤੀ ਤੋਂ ਆ ਸਕਦਾ ਹੈ ਠੀਕ ਹੈ ਤੇ ਫਿਰ ਮੈਂ ਦੇਖਿਆ ਇੱਕ ਡਰੈਗਨ ਉਦੋਂ ਲੋਕਡਾਊਨ ਦਾ ਟਾਈਮ ਸੀਗਾ ਠੀਕ ਹੈ ਤਾਂ ਇੱਕ ਤਾਂ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਤੇ ਦੂਸਰਾ ਚੰਦਨ ਦੀ ਖੇਤੀ ਬਾਰੇ ਫਿਰ ਮੈਂ ਦੋਨੇ ਪ੍ਰੋਸੈਸ ਇਕੱਠੇ ਹੀ ਸਟਾਰਟ ਕਰਤੇ 2021 ਦੇ ਵਿੱਚ ਠੀਕ ਹੈ ਅਗਸਤ ਦੇ ਵਿੱਚ ਲਾਤੇ ਸੀ ਪਲਾਂਟੇਸ਼ਨ ਕਰਤੇ ਸੀ ਇਹਨਾਂ ਦੀ ਵੀ ਤੇ ਉਹਨਾਂ ਦੀ ਵੀ ਠੀਕ ਹੈ ਤੇ ਇਹਦੇ ਜਿਹੜੇ ਮੈਚਿਓਰ ਪਲਾਂਟ ਨੇ ਹਨਾ ਉਹ ਨਰਸਰੀ ਹਾਂਜੀ ਉਹ ਤੁਸੀਂ ਕਿੱਥੋਂ ਖਰੀਦੀ ਬਾਈ ਇਹ ਖਰੀਦੀ ਭਾਜੀ ਆਪਾਂ ਡਾਕਟਰ ਸ਼੍ਰੀ ਨਿਵਾਸ ਨੇ ਹੈਦਰਾਬਾਦ ਤੋਂ ਠੀਕ ਹੈ ਉਹ ਵਰਲਡ ਕਾਉਂਸਲ ਡਰੈਗਨ ਫਰੂਟ ਦੇ ਮੈਂਬਰ ਨੇ ਡਰੈਗਨ ਫਰੂਟ ਦੇ ਚੰਦਨ ਦਾ ਵੀ ਉਹ ਕਰਦੇ ਆ ਹਨਾ ਚੰਦਨ ਦਾ ਨਹੀਂ ਕਰਦੇ ਚੰਦਨ ਦਾ ਨਹੀਂ ਕਰਦੇ ਡਰੈਗਨ ਫਰੂਟ ਦਾ ਹੀ ਆ ਠੀਕ ਹੈ ਡਾਕਟਰ ਸ਼੍ਰੀ ਨਿਵਾਸ ਹੈਦਰਾਬਾਦ ਜੀ ਠੀਕ ਹੈ ਹਾਂ ਤੇ ਇਹਨੂੰ ਫਿਰ ਫਰੂਟ ਬਈ ਉਦੋਂ ਬਾਅਦ ਕਿੰਨੇ ਸਮੇਂ ਚ ਆਉਣ ਲੱਗੇ ਤੇ ਪਹਿਲਾਂ ਆਪਾਂ ਢਾਂਚੇ ਦੀ ਗੱਲ ਕਰ ਦਿਆਂਗੇ ਹਾਂਜੀ ਹਾਂਜੀ ਵੀ ਢਾਂਚੇ ਤੇ ਕਿੰਨਾ ਖਰਚਾ ਆ ਗਿਆ ਸੀ ਬਈ ਢਾਂਚੇ ਤੇ ਖਰਚਾ ਆਊਗਾ ਜੀ 3-3.5 ਲੱਖ ਦਾ ਜਾਂ 3.5 ਲੱਖ ਦਾ ਇਹ ਇੱਕ ਕਿੰਨੇ ਚ ਪੈ ਗਿਆ ਇਹ ਇੱਕ ਪੋਲ ਕੰਪਲੀਟ ਉੱਪਰ ਸਰਕਲ ਲਾ ਕੇ ਇਹ ਕੰਪਲੀਟ ਪੈ ਜਾਣਾ ਜੀ ਆਪਾਂ ਨੂੰ 600 ਰੁਪਏ ਦਾ ਖਰਚਾ 600 ਮਤਲਬ ਵੀ ਪਟਾਈ ਵਗੈਰਾ ਲਾ ਕੇ ਇਹਨੂੰ 1000 ਰੁਪਏ ਦੇ ਇਹ ਹਾਂ ਸਾਰਾ ਇਹਨੂੰ ਖੱਡਾ ਪੱਟ ਕੇ ਲਾ ਕੇ ਆ ਬੈੱਡ ਬਣਾ ਕੇ ਤੇ ਬੂਟੇ ਲਾ ਕੇ ਇੱਕ ਪੋਲ 1000 ਰੁਪਏ ਚ ਤਿਆਰ ਹੋਣਾ ਅੱਛਾ ਬੂਟੇ ਵੀ ਵਿੱਚ ਲੱਗ ਜਾਣੇ ਬੂਟਿਆਂ ਸਮੇਤ ਇੱਕ ਪੋਲ ਆਪਾਂ ਕਹਿ ਦਈਏ ਪਰ ਉਹ 1000 ਰੁਪਏ ਚ ਪੈ ਜਾਂਦਾ ਹਨਾ 500 ਪੋਲ ਲੱਗਾ ਕਿੱਲੇ ਚ ਤਾਂ 5 ਲੱਖ ਰੁਪਿਆ ਜੀ 5 ਲੱਖ ਰੁਪਿਆ ਖਰਚਾ ਆ ਗਿਆ ਹਾਂ ਤੇ ਇਹਦੀ ਦੂਰੀ ਕਿੰਨੀ ਆ ਬਾਈ ਇਹਦੀ ਫੂਰੀ ਹੈਗੀ ਆ 7 ਫੁੱਟ ਜੀ ਅੱਛਾ ਉੱਥੋਂ 7 ਫੁੱਟ ਤੇ ਆ ਵਿੱਚ 10 ਫੁੱਟ ਆ ਜਾਂ ਰੋ ਬਾਏ ਰੋ 7 ਕਾਲਮ ਬਾਏ ਕਾਲਮ 10 ਫੁੱਟ ਠੀਕ ਹੈ ਜੀ ਵੀ ਆਪਾਂ ਲਾਈਏ ਵੀ ਇੱਧਰ ਨੂੰ ਲੈ ਕੇ ਇੱਧਰ ਤੱਕ ਸਿੱਧਾ ਦੇਸੀ ਪਾਸਾ ਲਾਈਏ ਜਿਹੜਾ ਐ ਚੜਾਈ ਹੈ 10 ਫੁੱਟ ਹੈ ਤੇ ਜਿਹੜੇ ਬੂਟੇ ਤੇ ਬੂਟੇ ਦੀ ਆਏ ਹੈਗੇ ਆ ਤੁਸੀਂ ਦੇਖ ਰਹੇ ਹੋਗੇ ਇਹ 7 ਫੁੱਟ ਆ ਠੀਕ ਆ ਤੇ ਇਹ 4 ਲਾਉਣੇ ਜ਼ਰੂਰੀ ਆ ਬਈ ਇਹ 4 ਲਾਉਣੇ ਜ਼ਰੂਰੀ ਆ ਜੀ ਠੀਕ ਹੈ ਉਸ ਤੋਂ ਬਾਅਦ ਬੰਨ ਬੰਨ ਕੇ ਆਏ ਉੱਪਰ ਲੈ ਕੇ ਜਾਣੇ ਆ ਵਿੱਚੋਂ ਕੱਢ ਦੇਣੇ ਨੇ ਇੱਕ ਵਾਰੀ ਜਦੋਂ ਇਹ ਵਿੱਚੋਂ ਨਿਕਲ ਗਿਆ ਫਿਰ ਤੁਹਾਡਾ ਪ੍ਰੋਸੈਸ ਕੰਪਲੀਟ ਹੋ ਗਿਆ ਸਮਝ ਲਓ ਠੀਕ ਹੈ ਤੁਹਾਡੀ ਸਿਰਦਰਦੀ ਘਟ ਜਾਣੀ ਆ ਸਰ ਵੀ ਜੇ ਆਪਾਂ ਦੇਖੀਏ ਦੋਸਤੋ ਤੁਸੀਂ ਆਹ ਦੇਖ ਲਓ ਵੀ ਜਿਵੇਂ ਆਹ ਉੱਪਰ ਬਣਿਆ ਹੋਇਆ ਕੈਮਰਾ ਉੱਪਰ ਕਰਕੇ ਦਿਖਾ ਦੇ ਮੜਾ ਜਾ ਵੀ ਇਹਦੇ ਉੱਪਰ ਦੀ ਇੱਕ ਵਾਰੀ ਆਪਾਂ ਬੂਟਾ ਕੱਢਣਾ ਉਹ ਕਿੰਨੇ ਸਮੇਂ ਦਾ ਪ੍ਰੋਸੈਸ ਸਾਲ ਦੇ ਵਿੱਚ ਪਹੁੰਚ ਜਾਣਾ ਉੱਪਰ ਤੱਕ ਦੇਖੋ 3 ਅਗਸਤ ਨੂੰ ਲਾਇਆ ਸੀ ਆਪਾਂ ਠੀਕ ਹੈ 3 ਅਗਸਤ ਨੂੰ ਪਹਿਲਾ ਫਰੂਟ ਤੋੜਿਆ ਸੀ ਕੁਦਰਤ ਦਾ ਕਰਿਸ਼ਮਾ ਅੱਛਾ 3 ਅਗਸਤ ਨੂੰ 2022 ਦੇ ਵਿੱਚ ਪਹਿਲਾ ਫਰੂਟ ਤੋੜਿਆ ਸੀਗਾ ਠੀਕ ਹੈ ਇੱਕ ਸਾਲ ਬਾਅਦ ਤੇ ਪਹਿਲੇ ਸਾਲ ਹੀ ਆਪਾਂ 50,000 ਦਾ ਫਰੂਟ ਵੇਚਤਾ ਸੀਗਾ ਪਹਿਲੇ ਸਾਲ ਹੀ ਤੇ ਇਹਦੀ ਮਾਰਕੀਟਿੰਗ ਕਿੱਥੇ ਹੁੰਦੀ ਆ ਬਾਈ ਵੀ ਕਿੱਥੇ ਵੇਚਦੇ ਹੋ ਇਹ ਤਾਂ ਲੱਭਦਾ ਹੀ ਨਹੀਂ ਜੀ ਅੱਛਾ ਇਹ ਤਾਂ ਲੱਭਦਾ ਹੀ ਨਹੀਂ ਲੋਕ ਇੱਥੋਂ ਹੀ ਲਈ ਜਾਂਦੇ ਨੇ ਜੇ ਮੈਂ ਇੱਥੇ ਰੇੜੀ ਲਾ ਦਾਂ ਸਵੇਰੇ ਤਾਂ ਮੈਨੂੰ ਲੱਗਦਾ ਵੀ ਕੁਇੰਟਲ ਮਾਲ ਤਾਂ ਮੇਰਾ ਦਿਨ 'ਚ ਹੀ ਵਿਕ ਜੇ ਅੱਛਾ ਹਾਂ ਇੱਥੋਂ ਹੀ 100-100 ਰੁਪਏ ਦਾ ਪੀਸ ਇੱਥੋਂ ਹੀ ਲਈ ਜਾਂਦੇ ਨੇ ਇੱਥੋਂ ਹੀ ਲਈ ਜਾਂਦੇ ਵੀ ਜਾਨੀ ਆਪਾਂ ਲਾਈਏ ਵੀ ਲੋਕ ਕਹਿੰਦੇ ਨੇ ਵੀ ਯਾਰ ਅਸੀਂ ਨੌਕਰੀ ਤੇ ਲੱਗੀਏ ਤੁਹਾਡੇ ਵਾਲੀ ਪੋਸਟ ਤੇ ਉਹ ਕਰੀਏ ਹਨਾ ਤੁਸੀਂ ਉਧਰੋਂ ਦੇਖ ਕੇ ਵੀ ਯਾਰ ਕਿਸੇ ਨੂੰ ਤਰੱਕੀ ਕਰਾਉਣ ਨਾਲੋਂ ਆਪ ਤਰੱਕੀ ਕਰੋ ਹਨਾ ਮੈਂ ਅਕਸਰ ਹੀ ਆਪਣੇ ਕਹਿਣਾ ਹੁੰਦਾ ਮੁੰਡਿਆਂ ਨੂੰ ਚਾਹੇ ਜ਼ਿਮੀਂਦਾਰਾਂ ਦੇ ਨੇ ਚਾਹੇ ਕਿਸੇ ਵੀ ਬਰਾਦਰੀ ਚੋਂ ਨੇ ਵੀ ਜੇ ਤੁਸੀਂ ਘੱਟ ਤੋਂ ਘੱਟ ਨਹੀਂ ਵੀ ਕੁਝ ਕਰ ਸਕਦੇ ਆਪਦੀ ਰੇੜੀ ਵੀ ਲਾਓ ਨਾ ਬਾਈ ਜੀ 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 ਬਾਜ਼ਾਰ ਚੋਂ ਲਿਆ ਕੇ ਸਬਜ਼ੀਆਂ ਵੀ ਆਪ ਵੇਚਣ ਲੱਗ ਜਾਓ ਜਾਂ ਆਪਦੇ ਖੇਤ ਦੀ ਪੈਦਾਵਾਰ ਕਰਕੇ ਵੇਚਣ ਲੱਗ ਜਾਓ ਤਾਂ 10-15-20,000 ਵਾਲੀ ਨੌਕਰੀ ਨਾਲੋਂ ਤਾਂ ਤੁਸੀਂ ਅੱਗੇ ਹੋ ਬਿਲਕੁਲ ਮੈਨਾਂ ਬਾਈ ਕਈ ਵਾਰ ਬੰਦੇ ਕਹਿ ਜਾਂਦੇ ਆ ਵੀ ਯਾਰ ਤੂੰ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ ਮੈਂ ਕਹਿੰਦਾ ਵੀ ਇੱਕੋ ਹੀ ਚੀਜ਼ ਸਿੱਖੀ ਆ ਵੀ ਕਿਸੇ ਦੇ ਨੌਕਰ ਬਣਨ ਨਾਲੋਂ ਨਾ ਆਪਦੇ ਛੋਟੇ ਮਾਲਕ ਬਣ ਜਾਓ ਬਿਲਕੁਲ ਉਦੋਂ ਵਧੀਆ ਦਿਹਾੜੀ
ਤੇ ਜਿਹੜਾ ਗਾਣਿਆਂ 'ਚ ਜੱਟ ਦਿਖਾਇਆ ਜਾਂਦਾ ਹੈ ਨਾ ਉਹ ਗਾਣੇ ਸੁਣਨੇ ਬੰਦ ਕਰ ਦਿਓ, ਚੇਂਜ ਕਰਨਾ ਪੈਣਾ। ਹਾਂ ਜੀ, ਉੱਥੇ ਮੋਟੀਵੇਸ਼ਨਲ ਚੀਜ਼ਾਂ ਸੁਣਨੀਆਂ ਪੈਣਗੀਆਂ, ਮਨਿੰਦਰ ਵਰਗੇ ਬੰਦਿਆਂ ਨਾਲ ਮਿਲਣਾ ਪਊਗਾ, ਬਾਈ ਗੁਰਜੰਟ ਵਰਗੇ ਬੰਦਿਆਂ ਨਾਲ ਮਿਲਣਾ ਪਊਗਾ, ਜਿਹੜੇ ਕਹਿੰਦੇ ਨੇ ਯਾਰ ਵੀ ਜ਼ਿੰਦਗੀ 'ਚ ਪੰਜਾਬ 'ਚ ਤਾਂ ਬੜਾ ਕੁਛ ਪਿਆ। ਮੈਂ ਕਹਿੰਦਾ ਜੇ ਪੰਜਾਬ 'ਚ ਰਹਿ ਕੇ ਬੰਦਾ ਇਹ ਕਹਿੰਦਾ ਬਾਈ ਵੀ ਉਹ ਕੰਮ ਨਹੀਂ ਨਾ ਹੈਗਾ ਸਾਨੂੰ, ਹੈ ਨਾ। ਪੰਜਾਬ ਦੀ ਧਰਤੀ ਫਰਟਾਈਲ ਇੰਨੀ ਆ, ਜੋ ਮਰਜ਼ੀ ਬੀਜ ਦਿਓ, ਜੋ ਮਰਜ਼ੀ ਬੀਜ, ਸਾਰਾ ਕੁਛ ਹੋ ਜਾਂਦਾ। ਚੰਦਨ ਦੇਖੋ, 10-10 ਫੁੱਟ ਦਾ ਚੰਦਨ ਹੋ ਗਿਆ 2 ਸਾਲ ਦੇ ਵਿੱਚ। ਬਿਲਕੁਲ ਬਾਈ, ਬਿਲਕੁਲ। ਡਰੈਗਨ ਆਪਾਂ 1 ਸਾਲ 'ਚ ਤਿਆਰ ਕਰਤਾ, ਉਧਰ ਬਨਾਨਾ ਦੇ ਬੂਟੇ ਵੀ ਲਾਏ ਨੇ, ਉਹ ਵੀ 1 ਸਾਲ 'ਚ ਤਿਆਰ ਹੋ ਜਾਣੇ। ਠੀਕ ਹੈ ਬਾਈ ਜੀ, ਆਂਵਲਾ ਤੁਹਾਨੂੰ ਮੈਂ ਦਿਖਾਈ ਦਿੱਤਾ। ਬਿਲਕੁਲ ਬਾਈ, ਬਿਲਕੁਲ ਆ ਜਾਓ ਬਾਈ, ਬਾਕੀ ਤੁਸੀਂ ਡਰੋਨ ਨਾਲ ਵੀ ਸ਼ਾਟ ਦੇਖ ਲਓਗੇ। ਤੇ ਆਹ ਹੁਣ ਜਿਹੜਾ ਫਰੂਟ ਬਾਈ ਇਹਦੇ ਲੱਗਿਆ ਪਿਆ, ਆਹ ਲਗਾ ਲਿਆ ਕੇ ਦਿਖਾ ਦੇ ਮੜਾ ਲਵੇ, ਆਹ ਦਿਖਾਓ ਇੱਕ ਬੂਟੇ। ਹਾਂ, ਇਹ ਕਿੰਨੇ ਦਿਨਾਂ ਦੇ ਵਿੱਚ ਬਾਈ ਇਹਨੂੰ ਲਾਹੋ ਬਣ ਜਾਣਾ, ਜਿਹੜਾ ਵੱਡਾ ਬਣ ਜਾਂਦਾ? ਪਹਿਲਾਂ ਤਾਂ ਬਡਸ ਆਉਂਦੇ ਨੇ। ਠੀਕ ਹੈ ਜੀ, ਬਡਸ ਤੋਂ ਬਾਅਦ ਕੋਈ ਆਪਣੇ ਕੋਲ ਇੱਥੇ ਮੈਂ ਖੇਤ ਦੇ ਵਿੱਚ ਦੇਖੀ ਆਪਾਂ ਕੋਈ ਇਸ ਤੋਂ ਵੱਡਾ ਬਡ ਹੋਵੇ ਕੋਈ, ਆ ਜਾਓ ਬਾਈ ਲੱਭ ਲੈਂਦੇ ਆ ਕੋਈ, ਲੈਂਦੇ ਆ ਕੋਈ ਇਸ ਤੋਂ ਵੱਡਾ ਬਡ ਹੋਵੇ। ਜਿਵੇਂ ਆਹ ਕਿਵੇਂ ਨੇ ਬਾਈ, ਇਹ ਬਾਕੀ ਸੁਣਨ ਦਾ ਪਤਾ ਹੋਵੇ। ਇਹ ਦੇਖੋ, ਇਹ ਚੀਜ਼ ਹੁੰਦੀ ਹੈ, ਇਹ ਆਪਾਂ ਇੱਥੋਂ ਐਗਜ਼ਾਮਪਲ ਲੈ ਲੈਂਦੇ, ਇਸ ਟਾਈਮ ਕੋਈ ਬਡ ਹੈ ਨਹੀਂ ਉਸ ਤੋਂ ਵੱਡਾ। ਠੀਕ ਹੈ, ਇਹ ਕੀ ਹੁੰਦਾ ਐਵੇਂ ਇੱਥੇ ਤੱਕ ਬਡ ਆ ਜਾਂਦਾ। ਠੀਕ ਹੈ, ਫਿਰ ਉਸ ਤੋਂ ਬਾਅਦ ਇਹ ਓਪਨ ਹੋ ਜਾਂਦਾ ਐਵੇਂ ਫੁੱਲ, ਜਿਵੇਂ ਚਿੱਟਾ ਫੁੱਲ ਐਡਾ ਐਡਾ ਵੱਡਾ ਫੁੱਲ ਹੁੰਦਾ ਹੈ। ਠੀਕ ਹੈ, ਐ ਓਪਨ ਹੋ ਜਾਂਦਾ ਹੈ। ਇਧਰ ਨੂੰ ਕਰਕੇ ਦਿਖਾ ਦਿਓ ਮੜਾ ਬਈ ਕੈਮਰੇ ਵਿੱਚ। ਭਾਜੀ ਦੇਖੋ, ਇਹ ਫੁੱਲ ਐਨੀ ਲੰਬਾਈ ਹੋ ਜਾਂਦੀ ਹੈ ਇਹਦੀ। ਠੀਕ ਹੈ, ਉਸ ਤੋਂ ਬਾਅਦ ਐ ਓਪਨ ਹੋ ਜਾਂਦਾ। ਠੀਕ ਹੈ, ਐ ਓਪਨ ਹੋ ਜਾਣਾ ਉਹਨੇ, ਫਿਰ 24 ਘੰਟੇ ਦੇ ਵਿੱਚ ਉਹਨੇ ਬੰਦ ਹੋ ਜਾਣਾ। ਅੱਛਾ, ਉਸ ਤੋਂ ਬੰਦ ਹੋ ਕੇ ਆਹ ਚੀਜ਼ ਬਣ ਜਾਣੀ ਹੈ ਦੇਖੋ। ਠੀਕ ਹੈ, ਆਹ ਬੰਦ ਹੋ ਕੇ ਇਹ ਫਿਰ ਫਰੂਟਿੰਗ ਦਾ ਪ੍ਰੋਸੈਸ ਸਟਾਰਟ ਹੋ ਜਾਣਾ। ਉਸ ਤੋਂ ਬਾਅਦ ਆਹ ਪਿੱਛੇ ਦੇਖੋ ਫਰੂਟ ਬਣਨਾ ਸਟਾਰਟ ਹੋ ਜਾਣਾ। ਹੁਣ ਇਸ ਦਾ ਸਾਈਜ਼ ਵਧੀ ਜਾਣਾ ਦੇਖੋ, ਇਸ ਤੋਂ ਬਾਅਦ ਆਹ ਬਣ ਜੂਗਾ, ਆਹ ਬਣ ਜੂਗਾ, ਉਧਰ ਕੋਈ ਹੋਰ ਦੇਖ ਲਓ, ਉਸ ਤੋਂ ਬਾਅਦ ਵੱਡਾ ਹੋ ਜਾਣਾ, ਉਸ ਤੋਂ ਬਾਅਦ ਆਹ ਵੀ ਉਦੋਂ ਵੱਡਾ ਹੀ ਆ ਬਾਈ, ਜਿਵੇਂ ਲਾ ਲਈਏ ਵੱਧਾ ਜਾਣਾ ਸਾਈਜ਼, ਵੀ ਐ ਵੱਡਾ ਹੋ ਜਾਣਾ ਹੈ ਨਾ। ਉਸ ਤੋਂ ਬਾਅਦ ਇਹ 300 400 500 600 ਗ੍ਰਾਮ ਤੱਕ ਚਲਾ ਜਾਂਦਾ ਜੀ। ਅੱਛਾ, ਇੱਕ ਦਾ ਵੇਟ ਇੱਥੇ ਤੱਕ ਪਹੁੰਚ ਜਾਂਦਾ ਬਾਈ? ਹਾਂਜੀ ਹਾਂਜੀ ਹਾਂਜੀ, ਜਾਨੀ ਆਪਾਂ ਲਾਈਏ ਵੀ ਕੁੱਲ ਵੀ ਕੰਪਲੀਟ ਇਹਦੇ ਲਾਈਫ ਟਾਈਮ ਵੀ ਕਿੰਨੇ ਸਮੇਂ ਦੇ ਵਿੱਚ ਆ ਵੱਡਾ ਹੋਣ ਤੋਂ ਬਾਅਦ? ਇਹ 1 ਮਹੀਨੇ ਦਾ ਪ੍ਰੋਸੈਸ ਹੈ। ਟੋਟਲ 1 ਮਹੀਨੇ ਦਾ ਪ੍ਰੋਸੈਸ? ਹਾਂ, 1 ਮਹੀਨੇ ਦਾ ਪ੍ਰੋਸੈਸ। ਤੇ ਸਾਲ 'ਚ ਕਿੰਨਾ ਸਮਾਂ ਫਲ ਦਿੰਦਾ ਹੈ? ਸਾਲ ਇਹ ਦਊਗਾ ਤੁਹਾਨੂੰ, ਹੁਣ ਜੁਲਾਈ ਚੱਲ ਰਿਹਾ, ਜੁਲਾਈ ਤੋਂ ਨਵੰਬਰ ਤੱਕ ਫਰੂਟ ਦਊਗਾ। ਜੁਲਾਈ ਤੋਂ ਨਵੰਬਰ ਤੱਕ ਜੀ। ਠੀਕ ਹੈ, ਤੇ ਇਹਦੀ ਸਟੋਰਿੰਗ ਵੀ ਹੈਗੀ ਆ? ਸਟੋਰਿੰਗ ਦੀ ਤਾਂ ਲੋੜ ਹੀ ਨਹੀਂ ਪੈਂਦੀ ਹੈ, ਸਾਡਾ ਨਾਲ ਦੀ ਨਾਲ ਹੀ ਨਿਕਲ ਜਾਂਦਾ, ਜਿੰਨਾ ਅਸੀਂ ਤੋੜੀਦਾ ਉਹ ਮਿਲਦਾ ਹੀ ਨਹੀਂ ਹੈਗਾ। ਕੁਝ ਕਿਸਾਨ ਇੱਥੋਂ ਲੈ ਜਾਂਦੇ ਨੇ, ਕੁਝ ਅਸੀਂ ਘਨੌਰ ਦੇ ਦੀਦਾ, ਕੁਝ ਪਟਿਆਲੇ ਦੇ ਦੀਦਾ, ਸਾਡਾ ਸਿੱਧਾ ਮੰਡੀ 'ਚ ਨਹੀਂ ਦਿੰਦੇ ਅਸੀਂ, ਸਾਡਾ ਸਿੱਧਾ ਵੈਂਡਰਸ ਨਾਲ ਕੰਟੈਕਟ ਹੈ। ਠੀਕ ਹੈ, ਜਿਹੜਾ ਸਿੱਧਾ ਆਪ ਵੇਚਦੇ ਨੇ, ਫੂਡ ਸੈਲਰ ਨੇ, ਉਹਨਾਂ ਨਾਲ ਕੰਟੈਕਟ ਹੈ, ਉਹਨਾਂ ਨੂੰ ਦੇਈਦਾ ਸਿੱਧਾ। ਬਿਲਕੁਲ, ਬਾਕੀ ਵਿਆਹਾਂ ਦੇ ਵਿੱਚ ਵੀ ਕੀਤੀ ਨਾ, ਜਦੋਂ ਪਹਿਲਾਂ ਆਪਾਂ ਇਹ ਫਰੂਟ ਦੇਖਦੇ ਜਿਹਦੇ ਉੱਤੇ ਟਿਮਕਣੇ ਜਿਹੇ ਲੱਗੇ ਹੁੰਦੇ ਸੀ, ਹੈ ਨਾ, ਪਹਿਲਾਂ ਤਾਂ ਕੋਈ ਇਹਨੂੰ ਖਾਂਦਾ ਹੀ ਨਹੀਂ ਸੀ, ਪਰ ਲੋਕਡਾਊਨ ਦੇ ਵਿੱਚ ਜਦੋਂ ਇਹ ਚੀਜ਼ਾਂ ਵਾਇਰਲ ਹੋ ਗਈਆਂ ਵੀ ਡਰੈਗਨ ਖਾਓ ਉਹ, ਤੇ ਉਹਦੀਆਂ ਫੋਟੋਆਂ ਆਈਆਂ ਬਾਈ, ਹੁਣ ਤਾਂ ਵਿਆਹਾਂ ਦੇ ਵਿੱਚ ਵੀ ਲੋਕ ਪਲੇਟਾਂ ਭਰ ਭਰ ਕੇ ਅਗਲਾ ਕਹਿੰਦਾ ਵੀ ਮੂੰਹ ਤਾਂ ਮਹਿੰਗਾ ਵੀ ਇੱਥੇ ਦਾਲ ਆ ਦੋ ਚੱਕ ਦੋ ਕੰਮ। ਮੈਂ ਦੋ ਚੀਜ਼ਾਂ ਤੁਹਾਨੂੰ ਦੱਸਦਾ ਇਹਦੇ ਬਾਰੇ। ਠੀਕ ਹੈ, ਇਹ ਵੈਰਾਈਟੀ ਹੈਗੀ ਹੈ, ਵਾਈਟ ਨਹੀਂ ਹੈਗੀ। ਠੀਕ ਹੈ, ਜਿਹੜੀ ਆਪਾਂ ਨਾਰਮਲ ਮਿਲਦੀ ਹੈ ਬਾਜ਼ਾਰ ਦੇ ਵਿੱਚ ਵਾਈਟ, ਵਾਈਟ ਨਹੀਂ ਹੈਗੀ, ਇਹ ਰੈੱਡ ਵੈਰਾਈਟੀ ਹੈ। ਇਹ ਰੈੱਡ ਵੈਰਾਈਟੀ, ਸ਼ਿਆਮ ਰੈੱਡ ਹੈ, ਬਾਹਰੋਂ ਵੀ ਰੈੱਡ ਹੀ ਹੁੰਦਾ ਸਾਰਾ ਤੇ ਅੰਦਰੋਂ ਵੀ ਰੈੱਡ ਹੁੰਦਾ। ਅੱਛਾ, ਅੰਦਰੋਂ ਵੀ ਰੈੱਡ ਹੁੰਦਾ ਟੋਟਲ, ਤੇ ਇਹਦਾ ਬਹੁਤ ਜ਼ਿਆਦਾ ਮਿਠਾਸ ਹੈ ਇਹਦੇ ਵਿੱਚ। ਠੀਕ ਹੈ, ਤੇ ਇਹਦੇ ਗੁਣ ਕੀ ਨੇ? ਇੱਕ ਤਾਂ ਦੇਖੋ, ਜਿਹਦੇ ਬੰਦੇ ਦੇ ਸੈੱਲ ਘਟ ਜਾਂਦੇ ਨੇ ਬਹੁਤ, ਉਹਦੇ ਉੱਤੇ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਅਸਰ ਹੈ। ਬਿਲਕੁਲ ਜੀ, ਬਿਲਕੁਲ, ਜਿਵੇਂ ਬੱਕਰੀ ਦਾ ਦੁੱਧ ਪੀ ਲਓ ਕਹਿੰਦੇ ਹੁੰਦੇ ਨੇ, ਉੱਥੇ ਹੋ ਗਿਆ, ਆਈ ਸਾਈਟ ਹੋ ਗਿਆ, ਹਾਰਟ ਡਿਸੀਜ਼ ਹੋ ਗਈ, ਇਹਨਾਂ ਕਈ ਚੀਜ਼ਾਂ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਇਫੈਕਟ ਹੈ, ਇਸੇ ਕਰਕੇ ਮਹਿੰਗਾ ਹੈ। ਇਸੇ ਕਰਕੇ ਕੀਵੀ ਦੀ ਇਹ ਹਾਇਰ ਫਾਰਮ ਹੈ, ਤੁਸੀਂ 8 ਕੀਵੀ ਖਾ ਲਓ, 1 ਇਹ ਖਾ ਲਓ, 1 ਬਰਾਬਰ ਦਾ ਰਿਜ਼ਲਟ ਹੈ, ਅਸੀਂ 1 ਬਰਾਬਰ ਦਾ ਰਿਜ਼ਲਟ ਹੈ। ਮੈਂ ਆਪਾਂ ਲਾਈਏ ਬਾਈ ਯਾਰ, ਘੱਟੋ ਘੱਟ ਆਪਾਂ ਖੇਤ ਦੇ ਵਿੱਚ ਹੀ ਲਾਉਣੇ ਦਾ 5-4 ਬੂਟੇ ਹੀ ਲਾ ਲਓ, ਹੈ ਨਾ? ਜੀ ਜੀ ਜੀ, ਬਿਲਕੁਲ ਬਿਲਕੁਲ, ਵੀ ਲਾਉਣੇ ਜਿਵੇਂ ਬਾਈ ਨੇ ਕਿਹਾ ਵੀ 1 ਤੇ 1000 ਰੁਪਇਆ ਖਰਚ ਆਉਂਦਾ ਬੂਟੇ ਲਾ ਕੇ, ਜੇ ਆਪਾਂ 5 ਵੀ ਲਾ ਲਏ ਆਪਣਾ 5000 ਰੁਪਏ, ਤੁਸੀਂ ਐਂ ਲਾ ਲਓ ਵੀ ਸਾਰੇ ਟੱਬਰ ਨੂੰ ਫਰੂਟ ਹੋ ਗਿਆ, ਫਰੂਟ ਖਵਾ ਸਕਦੇ ਹਾਂ। ਹਾਂ, ਨੈਚੁਰਲ, ਨਾਲੇ ਭਾਜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਇਹਨੂੰ ਕੋਈ ਕੈਮੀਕਲ ਫਰਟੀਲਾਈਜ਼ਰ ਨਹੀਂ ਪੈਣਾ। ਅੱਛਾ, ਤੇ ਕੋਈ ਵੀ ਕੈਮੀਕਲ ਸਪਰੇ ਨਹੀਂ ਹੋਣੀ, ਕਾਹੇ ਦੀ ਜ਼ਰੂਰਤ? ਕੁਛ ਨਹੀਂ, ਬਸ ਇਹਨੂੰ ਇੱਕ ਫੰਗਸ ਦੀ ਸਪਰੇ ਹੋਣੀ ਹੈ, ਓਨਲੀ ਉਹ ਵੀ ਠੰਡ ਦੇ ਵਿੱਚ ਵੀ ਇਹਨੂੰ ਫੰਗਸ ਨਾ ਆਵੇ। ਠੀਕ ਹੈ, ਉਸ ਤੋਂ ਇਲਾਵਾ ਇਹਨੂੰ ਕੁਛ ਨਹੀਂ ਕਰਨਾ ਆਪਾਂ, ਬਸ ਇਹਨੂੰ ਕਾਓ ਡੰਗੀ ਪਾਉਣਾ ਆਪਾਂ, ਜਾਂ ਮੈਨਿਓਰ ਪਾਉਣੀ ਹੈ, ਜਾਂ ਆਪਾਂ ਗੁੰਡੋਆਂ ਦੀ ਖਾਦ ਪਾਉਣੀ, ਉਹ ਲਵੇ ਲਵੇ ਅਪਲਾਈ, ਲਵੇ ਲਵੇ ਪਾਉਣਾ, ਲਵੇ ਲਵੇ ਪਾ ਕੇ ਬਸ ਡ੍ਰਿਪ ਨਾਲ ਉਹ ਥੱਲੇ ਚਲਾ ਜਾਂਦਾ, ਡ੍ਰਿਪ ਨਾਲ ਥੱਲੇ ਚਲਾ ਜਾਂਦਾ। ਜੀ ਜੀ ਜੀ, ਇੱਕ ਵਾਰੀ ਇਹਨੂੰ ਕਹਿੰਦੇ ਜਿਹੜੀ ਫੰਗਸ ਆ ਵੀ ਉਹ ਪਾਣੀ ਤੋਂ ਵੀ ਬਚਾਉਣਾ ਪੈਂਦਾ, ਹਾਂ ਪਾਣੀ ਤਾਂ ਹੀ ਇਹ ਬੈੱਡ ਬਣਾਇਆ ਭਾਜੀ, ਤਾਂ ਹੀ ਇਹ ਵੀ ਜਿਹੜਾ ਪਾਣੀ ਉੱਤੇ ਨਾ ਖੜੇ, ਲੌਗ ਨਾ ਹੋਵੇ ਪਾਣੀ, ਅਗਰ ਵਾਟਰ ਲੌਗ ਹੋ ਗਿਆ ਤਾਂ ਇਹ ਬੂਟੇ ਖਰਾਬ ਹੋ ਜਾਣੇ, ਇਸ ਕਰਕੇ ਪਾਣੀ ਜਲਦੀ ਤੋਂ ਜਲਦੀ ਨੀਚੇ ਆਵੇ ਬੈੱਡ, ਆਪਾਂ ਕਹਿ ਦਈਏ ਵੀ ਪਾਣੀ ਖੜਨ ਲੱਗ ਗਿਆ, ਖੜਾ ਨਹੀਂ ਹੋਣਾ ਚਾਹੀਦਾ। ਹਾਂ,
ਉਹ ਬੰਦੇ ਤੋਂ ਜਿਹੜਾ ਪੈਸਿਆਂ ਦੇ ਲਾਲਚ ਜਾ ਕੇ ਪਨੀਰੀ ਵੇਚਦਾ ਹੋਵੇ ਉਹ ਤੋਂ ਪਨੀਰੀ ਨਾ ਖਰੀਦਿਓ। ਪਨੀਰੀ ਇਹਦੀ ਕਿਸੇ ਵਧੀਆ ਬੰਦੇ ਨਾਲ ਸੰਪਰਕ ਕਰ ਲਿਓ। ਮੈਂ ਤਾਂ ਅੱਜ ਮਨਿੰਦਰ ਬਾਈ ਨੂੰ ਰਿਕਮੈਂਡ ਕਰਦਾ। ਨਹੀਂ ਭਾਜੀ ਮੈਨੂੰ ਵੀ ਨਾ ਤੁਸੀਂ ਰਿਕਮੈਂਡ ਕਰੋ। ਤੁਸੀਂ ਬਾਈ ਤੁਹਾਨੂੰ ਲੋਕ ਫੋਨ ਕਰਨਗੇ ਤੁਸੀਂ ਅੱਗੇ ਜਾਂ ਜਿਨ੍ਹਾਂ ਦੀ ਦੱਸ ਪਾਉਂਗੇ। ਤੁਸੀਂ ਡਾਕਟਰ ਸ਼੍ਰੀਨਿਵਾਸ ਤੋਂ ਲਓ ਜੇ ਤਾਂ ਤੁਸੀਂ ਇੱਕ ਏਕੜ ਦੀ ਦੋ ਏਕੜ ਦੀ ਲੈਣੀ ਹੈ ਉੱਥੋਂ ਲਓ ਹਾਲ ਦੀ ਘੜੀ। ਠੀਕ ਹੈ। ਜੇ ਤੁਹਾਨੂੰ ਪੰਜ ਚਾਰ ਬੂਟੇ ਚਾਹੀਦੇ ਆ ਫਿਰ ਉਹਦੇ ਲਈ ਮੈਂ ਹੈਗਾ। ਠੀਕ ਹੈ। ਉਹਦੇ ਲਈ ਤਾਂ ਵੀ ਜੇ ਬੰਦੇ ਨੇ ਵੱਡੇ ਪੱਧਰ ਤੇ ਲੈਣੀ ਹੈ ਇੱਕ ਦੋ ਕਿੱਲਿਆਂ ਦੇ ਵਿੱਚ ਲਾਉਣੀ ਆ ਤਾਂ ਡਾਕਟਰ ਸ਼੍ਰੀਨਿਵਾਸ ਜੀ ਨੇ ਹੈਦਰਾਬਾਦ ਤੋਂ ਤੁਸੀਂ ਫੇਸਬੁੱਕ ਤੇ ਹੀ ਭਰ ਲਓ। ਅਸਲ ਪਨੀਰੀ ਆਪਣੀ ਭਾਜੀ ਸੁੱਖੀ ਭਾਜੀ ਅਗਲੇ ਸਾਲ ਤਿਆਰ ਹੋਣੀ ਹੈ ਤੀਜੇ ਸਾਲ ਦੇ ਵਿੱਚ ਤੀਜੇ ਸਾਲ ਦੇ ਐਂਡ ਤੇ। ਠੀਕ ਹੈ। ਉੱਥੋਂ ਮੈਚੋਰ ਪਲਾਂਟਸ ਦੀ ਤਿਆਰ ਹੋ ਜੂਗੀ ਸਾਰੇ ਦੀ ਸਾਰੀ ਫਿਰ ਆਪਣੇ ਤੋਂ ਲੈ ਸਕਦੇ ਵੀ ਫਿਰ ਬੰਦਾ ਕਿੰਨੀ ਮਰਜ਼ੀ ਲੈ ਸਕਦਾ ਹਨਾ। ਬਿਲਕੁਲ ਬਾਈ ਕਹਿੰਦਾ ਵੀ ਜੇ ਤਾਂ ਤੁਸੀਂ ਪੰਜ ਚਾਰ ਬੂਟੇ ਲੈਣੇ ਆ ਤਾਂ ਤੁਸੀਂ ਬਾਈ ਮਨਿੰਦਰ ਨਾਲ ਵੀ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਵੱਡੇ ਪੱਧਰ ਤੇ ਕਰਨਾ ਤਾਂ ਡਾਕਟਰ ਸ਼੍ਰੀਨਿਵਾਸ ਜੀ ਨੇ ਹੈਦਰਾਬਾਦ ਤੋਂ ਜੀ ਗੂਗਲ ਤੇ ਭਰ ਕੇ ਕੱਢ ਲਿਓ ਫੇਸਬੁੱਕ ਤੇ ਭਰ ਕੇ ਕੱਢ ਲਿਓ ਅੱਜ ਕੱਲ੍ਹ ਤਾਂ ਬੰਦਾ ਹਰੇਕ ਕਿਤੇ ਅਵੇਲੇਬਲ ਹੁੰਦਾ ਹਨਾ। ਉਹਨਾਂ ਦੀ ਨਰਸਰੀ ਹੋਣੀ ਉਹ ਫਿਰ ਬਾਈ ਬਾਈ ਕੋਰੀਅਰ ਕਰ ਦਿੰਦੇ ਆ। ਹਾਂ ਉਹ ਕੋਰੀਅਰ ਕਰ ਦਿੰਦੇ। ਠੀਕ ਹੈ। ਬਾਈ ਏਅਰ ਹੀ ਆਇਆ ਸੀ ਆਪਣਾ ਵੀ ਸਾਰਾ। ਠੀਕ ਹੈ। 70 ਰੁਪਏ ਦਾ ਬੂਟਾ ਮਿਲਿਆ ਸੀ 12 ਕੁ ਰੁਪਏ ਪਰ ਪਲਾਂਟ ਖਰਚਾ ਪਿਆ ਸੀ ਉੱਤੇ। ਠੀਕ ਹੈ। ਤੇ 82-83 ਰੁਪਏ ਦਾ ਬੂਟਾ ਪਿਆ ਸੀ। ਠੀਕ ਹੈ। ਮੰਨ ਲਓ ਉੱਥੋਂ ਇੱਥੇ ਪਹੁੰਚਦਾ ਹੋ ਗਿਆ ਜੀ। ਹਾਂ ਜੀ ਹਾਂ ਹੋ ਗਿਆ। ਠੀਕ ਹੈ। ਤੇ ਪੇਮੈਂਟ ਸਾਰੀ ਉਹਨਾਂ ਨੂੰ ਪਹਿਲਾਂ ਪਾਉਣੀ ਪੈਂਦੀ? ਨਹੀਂ ਅੱਧੀ ਪੇਮੈਂਟ ਪਹਿਲਾਂ ਅੱਧੀ ਆਰਡਰ ਤੋਂ ਬਾਅਦ। ਅੱਛਾ ਅੱਧੀ ਆਰਡਰ ਤੋਂ ਬਾਅਦ ਵੀ ਜਦੋਂ ਅੱਧੀ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਪਰ ਮੈਨੂੰ ਵੀ ਉੱਥੋਂ ਉਹ ਕੰਪਲੇਂਟਾਂ ਬਾਈ ਮੇਰੇ ਵੀ ਸੁਣਨ ਚ ਆਈਆਂ। ਕਹਿੰਦੇ ਕਿਸੇ ਫਾਊਂਡੇਸ਼ਨ ਵਾਲਿਆਂ ਨੇ ਮਤਲਬ ਵੀ ਲੋਕਾਂ ਨੂੰ ਲਵਾਏ ਸੀਗੇ ਬਿਲਕੁਲ ਖੇਤਾਂ ਦੇ ਵਿੱਚ, ਪਰ ਉੱਥੇ ਸਮੱਸਿਆ ਕੀ ਆਈ, ਡੇਢ ਸਾਲ ਹੋ ਗਿਆ ਕਹਿੰਦੇ ਬੂਟੇ ਲੱਗਿਆ ਨੂੰ, ਨਾ ਤਾਂ ਉਹ ਵਧੇ ਨੇਗੇ ਤੇ ਨਾ ਹੀ ਫਰੂਟ ਆਇਆ ਬਾਈ। ਉਹ ਇਮੈਚੁਰ ਪਲਾਂਟ ਲਾਤੇ ਜੀ, ਫਿਰ ਉਹ ਕੀ ਵਧਣੇ ਤੇ ਉਹਨਾਂ ਨੂੰ ਕੀ ਫਰੂਟ ਆਉਣਾ। ਬਿਲਕੁਲ। ਹੁਣ ਇਮੈਚੁਰ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਦਾ ਹੁੰਦਾ। ਆਹ ਤਾਂ ਮੈਚੁਰ ਨੇ। ਠੀਕ ਹੈ। ਆਹ ਦੇਖੋ ਆਹ ਚੀਜ਼ ਮੈਚੁਰ ਹੈ। ਹਾਂ। ਆਹ ਇਮੈਚੁਰ ਹੈ ਹਲੇ, ਇਹ ਅਗਲੇ ਸਾਲ ਤੱਕ ਮੈਚੁਰ ਹੋਊਗੀ ਜਾ ਕੇ। ਠੀਕ ਹੈ। ਇਹਨੂੰ ਦੇਖੋ ਫਰੂਟ ਨਹੀਂ ਆਇਆ। ਜਿਵੇਂ ਐਤਕੀ ਆਪਾਂ ਗੱਲ ਕਰੀਏ ਤੇ ਫਰੂਟ ਆ ਗਿਆ। ਇਹ ਮੈਚੁਰ ਹੈ, ਜਿਹੜੀ ਨੂੰ ਫਰੂਟ ਆ ਗਿਆ ਇਹ ਮੈਚੁਰ ਹੈ। ਵੀ ਐ ਤੋਂ ਫਰੂਟ ਹੋਣ ਲੱਗੇ ਆਪਾਂ ਇਹਨੂੰ ਕੱਟ ਕੇ ਲਾ ਸਕਦੇ ਆ। ਕੱਟ ਕੇ ਲਾ ਸਕਦੇ ਆ। ਠੀਕ ਹੈ। ਐਂ ਤਾਂ ਨਹੀਂ ਹੋਣਾ ਵੀ ਕਿਤੇ ਅਗਲੀ ਵਾਰ ਨੂੰ ਆਪਣੇ ਫਰੂਟ ਦਾ ਨੁਕਸਾਨ ਹੋ ਜਾਵੇ ਫਰੂਟ ਨਾ। ਜੇ ਤਾਂ ਆਪਾਂ ਇੱਕ ਹੀ ਬੂਟੇ ਤੋਂ ਮੰਨ ਲਓ ਇੱਥੋਂ ਕੱਟ ਕੇ ਸਾਰੀਆਂ ਲੈਣ ਲੱਗ ਗਏ, ਹਾਂ ਫਿਰ ਤਾਂ ਨਵੀਆਂ ਬ੍ਰਾਂਚਸ ਆਉਣਗੀਆਂ, ਉਹਨੂੰ ਅਗਲੇ ਸਾਲ ਫਰੂਟ ਨਹੀਂ ਆਉਣਾ। ਨਹੀਂ ਆਉਣਾ ਕਿਉਂਕਿ 2 ਸਾਲ ਤਾਂ ਮੈਚੁਰ ਹੋਣ ਚ ਲੱਗ ਜਾਂਦੇ ਨੇ। ਮੈਚੁਰ ਹੋਣ ਚ ਲੱਗ ਜਾਂਦੇ। ਠੀਕ ਹੈ ਕਿ ਨਹੀਂ। ਇਸ ਕਰਕੇ ਇਹਨੂੰ ਆਪਣਾ ਤੀਜੇ ਸਾਲ ਤੋਂ ਬਾਅਦ ਕਟਿੰਗ ਕਰੋ ਜਦੋਂ ਇਹ ਨੀਚੇ ਲੱਗ ਜਾਊਗਾ। ਅੱਛਾ। ਜਦੋਂ ਇਹੀ ਵੱਧ ਕੇ ਨੀਚੇ ਲੱਗ ਜਾਊਗਾ ਉਦੋਂ ਇਹਦੀ ਕਟਿੰਗ ਕਰੋ ਤਾਂ ਕਿ ਤੁਹਾਡਾ ਪਲਾਂਟ ਵੀ ਖਰਾਬ ਨਾ ਹੋਵੇ। ਉਦੋਂ ਕਟਿੰਗ ਕਰਕੇ ਫਿਰ ਇਹਦੇ ਵਿੱਚੋਂ ਵੀ ਆਪਾਂ ਕਈ ਫੁੱਟ ਦੇ ਟੋਟੇ ਬਣਾ ਲਓ। ਬਿਲਕੁਲ ਇਹਦੇ ਟੋਟੇ ਬਣਾ ਲਓ। ਫੁੱਟ ਦੇ ਟੋਟੇ ਬਣਾ ਲਓ ਤੇ ਫਿਰ ਗੱਲ ਬਣਦੀ ਆ ਹਨਾ। ਬਿਲਕੁਲ ਬਾਈ। ਤੇ ਮਨਿੰਦਰ ਬਾਈ ਜੀ ਇੱਕ ਤੁਹਾਡਾ ਨੰਬਰ ਦੇ ਸਕਦੇ ਹੋ ਵੀ ਜਿਹੜਾ ਨੰਬਰ ਆਪਾਂ ਕਹੀ ਵੀ ਦੇ ਦੇਣਾ ਜੀ। ਬਿਲਕੁਲ 8146807047 ਮੇਰਾ ਨੰਬਰ ਹੈ ਜੀ। ਠੀਕ ਹੈ। ਮੇਰਾ ਪੰਜਾਬੀ ਜੀ ਵੀ ਬੋਲ ਕੇ ਦੱਸ ਦੋਗੇ? 8146 80 7047। ਠੀਕ ਹੈ। ਤੇ ਬਾਈ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆਂਗੇ? ਆਪਾਂ ਮਾੜੂ ਪਿੰਡ 'ਚ ਖੜੇ ਆਂ ਜੀ, ਜ਼ਿਲ੍ਹਾ ਪਟਿਆਲਾ। ਜ਼ਿਲ੍ਹਾ ਪਟਿਆਲਾ ਮਾੜੂ ਪਿੰਡ ਤੇ ਅੰਬਾਲਾ ਵੀ ਇੱਥੋਂ ਸੁਣਨ ਲਈ ਆਇਆ ਹਾਂ। ਲਾਲਪਨੌਰ ਵਾਲਾ ਪਿੰਡ ਹੈ, ਐਮਐਲਏ ਵਾਲਾ ਹੈ। ਠੀਕ ਹੈ। ਅੱਛਾ ਉਹਨਾਂ ਦਾ ਪਿੰਡ ਇਹ ਹੈਗਾ? ਇਹ ਪਿੰਡ ਹੈ। ਹਾਂਜੀ ਉਹਨਾਂ ਦਾ ਜੱਦੀ ਪਿੰਡ ਹੈ। ਠੀਕ ਹੈ। ਉਹ ਗੁਰਲਾ ਘਨੌਰ ਦੀ ਟੀਮ 'ਚੋਂ ਖੇਡਦੇ ਸੀਗੇ ਇਸ ਕਰਕੇ ਉਹ ਗੁਰਲਾਲ ਘਨੌਰ ਵੱਜਦਾ। ਠੀਕ ਹੈ ਠੀਕ ਹੈ ਠੀਕ ਹੈ। ਪਿੰਡ ਉਹਨਾਂ ਦਾ ਇਹੀ। ਫਿਰ ਤਾਂ ਭਰਾਓ ਆਪਾਂ ਜਿਵੇਂ ਕਹਿ ਦਈਏ ਆਪਾਂ ਬਹੁਤ ਵੱਡੇ ਕਬੱਡੀ ਖਿਡਾਰੀ ਦੇ ਪਿੰਡ ਖੜੇ ਆਂਗੇ ਹਨਾ, ਮਾਣ ਮਹਿਸੂਸ ਹੋਇਆ ਆਪਾਂ ਨੂੰ। ਤੇ ਪਿੰਡ ਉਹਨਾਂ ਦਾ ਜੱਦੀ ਇਹ ਹੈਗਾ ਤੇ ਘਨੌਰ ਦੇ ਨਾਂ ਨਾਲ ਤਾਂ ਜਾਣੇ ਜਾਂਦੇ ਵੀ ਉੱਥੇ ਟੀਮ 'ਚ ਖੇਡਦੇ ਸੀ। ਬਿਲਕੁਲ ਬਾਈ ਬਿਲਕੁਲ। ਸੋ ਠੀਕ ਹੈ ਮਨਿੰਦਰ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਬਾਈ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿੱਤੀ। ਬਹੁਤ ਧੰਨਵਾਦ ਤੁਹਾਡਾ। ਬਿਲਕੁਲ ਬਾਈ। ਤੇ ਮੈਨੂੰ ਵੀ ਬਾਈ ਸਿੱਖਣ ਨੂੰ ਤੁਹਾਡੇ ਵਰਗੇ ਬੰਦਿਆਂ ਤੋਂ ਮਿਲਦਾ ਹਨਾ, ਕਿਉਂ ਅਕਸਰ ਹੀ ਮੈਨੂੰ ਕੀ ਹੁੰਦਾ, ਮੈਨੂੰ ਕਹਿੰਦੇ ਯਾਰ ਤੂੰ ਖੇਤ ਹੀ ਮੱਥਾ ਜਾ ਮਰੀ ਜਾਂਦਾ, ਕਿਤੇ ਲੱਗ ਜਾ 15-20 ਹਜ਼ਾਰ ਰੁਪਇਆ ਪੱਕਾ ਮਿਲਦਾ ਹਨਾ। ਮੈਂ ਕਹਿੰਦਾ ਵੀ ਯਾਰ ਚਾਹੇ ਮੈਨੂੰ ਮਹੀਨੇ 10 ਹਜ਼ਾਰ ਹੀ ਬਣ ਜੇ ਪਰ ਕਿਸੇ ਦਾ ਰੋਹਬ ਤਾਂ ਨਹੀਂ ਹਨਾ, ਕਿਉਂ ਮੈਂ ਜ਼ਿੰਦਗੀ ਦੇ ਪਹਿਲੇ ਕੁਛ ਸਾਲ ਮੈਂ ਪ੍ਰਾਈਵੇਟ ਕੰਪਨੀਆਂ ਸਪਰੇਹਾਂ ਵਾਲੀਆਂ ਕੰਪਨੀਆਂ ਧੱਕੇ ਖਾਦੇ ਵੀ ਹੈਗੇ। ਉੱਥੇ ਤੁਸੀਂ ਐਂ ਲਾ ਲਓ ਕੋਈ ਮਾੜੂ ਜਿਹਾ ਭਈਆ ਹੁੰਦਾ ਯੂਪੀ ਦਾ, ਆ ਕੇ ਮੇਰਾ ਰੋਹਬ ਮਰੀ ਜਾਂਦਾ। ਸੋ ਵੇਖੋ ਜੇ ਸਾਰੀ ਵੇਚਣੀ ਹੈ, ਜੇ ਸਾਰੀ ਵੇਚਣੀ ਹੈ ਆਪਾਂ ਭਰਾਵਾ ਜ਼ਿਮੀਂਦਾਰਾਂ ਨੂੰ ਕਹਿ ਕਹਾ ਕੇ ਗਲਤ ਚੀਜ਼ਾਂ ਪਵਾਈ ਜਾਂਦੇ ਹਨਾ, ਉਹ ਕਰੀ ਜਾਂਦੇ, ਹੁਣ ਉਹ ਪ੍ਰੈਸ਼ਰ ਡੰਡਾ ਹੀ ਇੰਨਾ ਹੁੰਦਾ ਦੀ ਕਹਿ ਲਈਏ ਵੀ ਹਨਾ। ਜਿਹੜੇ ਬੰਦੇ ਨੇ ਪ੍ਰਾਈਵੇਟ ਨੌਕਰੀ ਕਰੀ ਆ ਉਹ ਬੰਦਾ ਇਹ ਚੀਜ਼ਾਂ ਸਮਝ ਸਕਦਾ। ਸੋ ਠੀਕ ਹੈ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, ਥੈਂਕ ਯੂ।